ना किसे रोकिया ते ना किसे टोकिया, वक्रे ही जीन दा अपना जनून सी। खूबसूरत रस्ते विच फुल बेशुमार सन, कंडिया ना खेडन दा अपना जनून सी। कई काफले लंबा पेंडा तय कर गए, मील पत्थर वांग टिके रहना अपना जनून सी। आसमान दी बुलंदी ते आशियाने भी सुहावने, पैर जमीन ते टिकाई रखना अपना जनून सी। कैद कित्थों हुंदे असी बेकार दे जंजाला विच, कैद कित्थों हुंदे असी बेकार दे जंजाला विच, खुलियां हवावां विच उड़ना अपना जनून सी। जी हाँ, मैं गल कर रही हाँ एक ऐसे इंसान दी जिन्हें अपनी लाइफ विच बुलंदी हासिल की, मुकाम भी हासिल किया, जमीन नाल जुड़े हुए ने। मैं गल कर रही हाँ गिनीज बुक ऑफ वर्ल्ड रिकॉर्ड होल्डर सरदार परमजोत सिंह जी, अ फेमस तबला प्लेयर। सर वेलकम, आपके तोड़े चैनल तोड़ा ही वेलकम। थैंक यू वेरी मच। तो इतने बुलाने का साडा एक मोटिव होर भी है कि तुसी असी देखिया जिवें कि तुसी स्टडीज दे नाल रिलेटेड काफ़ी वीडियोज पोस्ट करते हो, तो स्टूडेंट्स उन्होंने लाइक भी करते हैं, देखते भी है, उन्होंने इन्फॉर्मेशन भी मिलती है। तो असी यह सोचा भी क्यों ना जिहड़े उन्होंने टीचर ने उन्होंने ही उन्होंने रूबरू लियाया जाए, ताकि वो उन्होंने शख्सियत तो प्रभावित हो के कुछ सीखन, तो वह देख भी टीचर्स उन्होंने जो पढ़ा रहे हैं उन्होंने खुद के कोल भी काफ़ी काबिलियत है, काफ़ी कुछ उन्होंने अचीव किया होया, तो उन्होंने लाइफ तो इंस्पायर हो के ही बच्चों भी कोई फायदा हो सके। असी तो अज कष्ट दिता है भी तुम आओ तो साढ़े नाल थोड़ा टाइम स्पेंड करो। थैंक यू जी, थैंक यू वेरी मच। तुसी मैं इस काबल समझा कि मैं सारे के सामने रूबरू हो सका। मैं कई बार लगता हों कि इस तरह है जिस तरह दिन रात विचला फासला, मेरिया सदरा मेरी औकात विचला फासला। सो कई बार मैं अपने आप से शर्म आ लग जाती कि जो कोई मेरी तारीफ करता है, इन्ने जोगे नहीं है, पर फिर भी जो तुसी याद किया तो जो बच्चों के लिए मैं कर सकिया या हुण भी चैनल दे थ्रू वो करदा रहूँगा। हाँ जी जी बिल्कुल जी। ते सब तो पहले मैं यही चाहवागी कि तुसी अपने स्टूडेंट्स नू दसो भी तुहाडा बर्थ प्लेस केड़ा है, अपनी इनिशियल लाइफ दे बारे च कुछ रोशनी पाओ ताकि स्टूडेंट्स नू पता लग सके। जी जमपल, मैं लुधियाने दा ही हाँ जी, स्टडी भी लुधियाने की सारी, तो स्टडी दे विच एम ए हिस्ट्री, उस तो बाद बी एड ई टी टी, फिर मैं म्यूजिक का शौक सी, म्यूजिक तबले विच विशारद ते संगीत भूषण इन वोकल। मेरे मम्मी का ही एक ख्याल सी कि बिजी रवे तो पढ़ता रवे, क्योंकि वो हमेशा कहते होंगे सी कि पढ़े लिखे होना इन्ना इंपॉर्टेंट नहीं है जिन्ना पढ़ते लिखते रहना। सो वह भी हुण तक मैं देखता हाँ, कभी कोई किताब कभी कोई किताब, तो हुण जदों तो इंटरनेट नाल जुड़े ने, यूट्यूब नाल जुड़े ने, हुण उत्थे ओह जिहे वीडियोज़ देखते रहते हैं। सो कुछ ना कुछ हैरिडिटी फैक्टर फिर काउंट कर जाता है कि मैं भी थोड़ा जहा इस पासे बैंड होया। तो दो सिस्टर्स वड्डियां, मैं सब तो छोटा, दोनों मैरिड ने, तो मैं खुद मैरिड हाँ। सारा कुछ म्यूजिक परिवार लाइफ ऐसे चल रही है जी। ते तुसी अपनी डेट ऑफ बर्थ बारे भी जरा दस दियो सानू। बड़ा औखा काम है। ईयर चाहे ना दसो, बर्थ डेट ऑफ बर्थ दस दियो। 23 अप्रैल। 23 अप्रैल हां जी। और तुहाडे कॉलेज बारे भी जरूर जानना चाहांगे कि तुसी केड़े कॉलेज तो स्टडीज कीतियां ने। मैं इवनिंग कॉलेज ज्वाइन किया सी, गवर्नमेंट इवनिंग कॉलेज। सो उत्थे बीए कीती, पर मेरा कोई पढ़ाई प्रति लैके मैं कोई इन्ना ज़्यादा सीरियस भी नहीं सी। जे मैं तुहानू इस बारे दसा तो बहुत एक शॉकिंग जी एक हिस्टरी है, वह है कि 10th तो बाद तो मैं डिकलेयर करता सी करदे नू कि मैं नहीं पढ़ना। अच्छा। प्लस वन मैं कितने एडमिशन भी नहीं लई, तो पर फिर उही मम्मी फैक्टर एक बड़ा कम आया, तो वह कहें चल ठीक है तू नहीं पढ़ना, तू इस तरह कर कोई कंपीटिशन दियाँ तैयारियां करी जा। मैं क्या चलो स्कूल जाके पढ़न नालों ते है ना, वो माहौल मैंने पता नहीं क्यों मैं नैगेटिव हो गया से। मैं क्या उत्थे जाके पढ़न नालों चंगा घर बैठे कंपीटिशन की तैयारी कर लो, कुछ मैथ्स वैसे भी अच्छा लगता सी, इतने कोचिंग कोई क्लासेज ज्वाइन कर लिया, तो वो फिर एक साल जरा कॉम्पीटिशन दैरियाँ लगया, बैंक के एग्जाम्स दिते, ईवन IAS की तैयारी भी की। हाँ कामयाबी कितने भी नहीं मिली, पर उस रस्ते विच तजुर्बा, उस रस्ते सीखने को हाँ, वो कहते ना कि कुछ नहीं होगा तो तजुर्बा होगा। सो वो एक साल बड़ा तजुर्बे वाला रहा,
ਤੇ ਪਲੱਸ 2 ਵੀ ਜਦੋਂ ਉਹਦਾ ਮੇਰਾ ਟਾਈਮ ਆਇਆ ਤੇ ਐਡਮਿਸ਼ਨਸ ਹੋ ਰਹੀਆਂ ਸੀ ਮੇਰੇ ਟਾਈਮ 'ਚ ਉਹ ਪ੍ਰਾਈਵੇਟ ਹੋ ਜਾਂਦੀ ਹੁੰਦੀ ਸੀ ਹੁਣ ਤਾਂ ਨਹੀਂ ਹੁੰਦੀ ਤੇ ਫਿਰ ਉਹੀ ਮੰਮੀ ਫੈਕਟਰ ਮੰਮੀ ਕਹਿੰਦੇ ਚੱਲ ਇੱਦਾਂ ਕਰ ਹੁਣ ਡੇਟ ਆਈ ਹੋਈ ਹੈ ਤੂੰ ਇੱਦਾਂ ਕਰ ਪੜ੍ਹੀ ਚਾਹੇ ਨਾ ਤੂੰ ਇੱਕ ਵਾਰ ਐਡਮਿਸ਼ਨ ਭੇਜ ਦੇ ਮੈਂ ਐਡਮਿਸ਼ਨ ਭੇਜ ਦਿੱਤੀ ਪਲੱਸ 2 ਲਈ ਫੈਬ ਵਿੱਚ ਮੰਮੀ ਨੇ ਪਤਾ ਨਹੀਂ ਮੈਨੂੰ ਬਿਨਾਂ ਕਹੇ ਆਪਣੇ ਆਪ ਇੱਕ ਤੋਂ ਕਿਤਾਬਾਂ ਪੁਰਾਣੀਆਂ ਜਾਂ ਨੋਟਸ ਲੈ ਕੇ ਕਿਤੇ ਕਹਿੰਦੇ ਪੜ੍ਹ ਲੈ ਜਿੰਨਾ ਕੁ ਪੜ੍ਹਿਆ ਜਾਂਦਾ ਪੇਪਰ ਆਏ ਹੋਏ ਦੇਣ ਚੱਲ ਜਾਈਏ ਪਾਸ ਹੋ ਗਿਆ ਹੋ ਗਿਆ ਨਹੀਂ ਤਾਂ ਰਹਿਣ ਦੀ ਥੋੜ੍ਹਾ ਜਿਹਾ ਪੜ੍ਹ ਕੇ ਫੈਬ ਵਿੱਚ ਪੇਪਰ ਦੇ ਅਤੇ ਪਲੱਸ 2 ਕਲੀਅਰ ਹੋ ਗਈ ਮੈਂ ਫਿਰ ਕਿਹਾ BA ਨਹੀਂ ਮੈਂ ਕਰਨੀ ਕਿਉਂ ਮੈਂ ਤਾਂ ਜੋੜਿਆ ਤੁਸੀਂ ਕਾਲਜ ਬਾਰੇ ਪੁੱਛਿਆ ਵੀ ਕਾਲਜ ਤੱਕ ਦਾ ਸਫ਼ਰ ਮੇਰਾ ਕਿੱਦਾਂ ਰਿਹਾ ਫਿਰ ਮੈਂ ਕਿਹਾ ਕਿ ਮੈਂ BA ਨਹੀਂ ਕਰਨੀ ਅਤੇ ਉਹ ਮੇਰੇ ਇੱਕ ਦੋਸਤ ਨੂੰ ਲੈ ਕੇ ਆ ਗਏ ਮੇਰੇ ਮੰਮੀ ਅਤੇ ਕਹਿੰਦੇ ਤੁਸੀਂ ਦੋਨੋਂ ਮਿਲ ਕੇ ਕਰ ਲਓ ਤੇਰੇ ਬੰਨੇ ਵੀ ਕਰ ਲਏਗਾ ਉਹਨੇ ਵੀ ਛੱਡੀ ਹੋਈ ਸੀ ਪੜ੍ਹਾਈ ਉਹਨੂੰ ਵੀ ਤਿਆਰ ਕੀਤਾ ਚਲੋ ਮੁੱਕਦੀ ਗੱਲ ਅਸੀਂ ਕਿਹਾ ਵੀ ਦਿਨ ਵੇਲੇ ਜਿਹੜਾ ਅਸੀਂ ਨਹੀਂ ਪੜ੍ਹਨਾ ਅਤੇ ਸ਼ਾਮ ਵੇਲੇ ਗੌਰਮੈਂਟ ਕਾਲਜ ਜਿਹੜਾ ਜੁਆਇਨ ਕਰ ਲਿਆ ਤੇ ਉਹਦੇ ਵਿੱਚ ਵੀ ਕੋਈ ਪੜ੍ਹਾਈ ਵਾਲਾ ਮੈਂ ਮਿਹਨਤ ਕੀਤੀ ਹੋਵੇ ਇਹੋ ਜਿਹੀ ਕੋਈ ਗੱਲ ਨਹੀਂ ਸੀ ਜੀ ਇਹ ਵੀ ਚੀਜ਼ ਸਟੂਡੈਂਟਸ ਨੂੰ ਇੰਸਪਾਇਰ ਹੀ ਕਰੇਗੀ ਕਿ ਦੇਖੋ ਬਹੁਤ ਜ਼ਿਆਦਾ ਹਾਰਡ ਵਰਕ ਉਹ ਜ਼ਰੂਰੀ ਨਹੀਂ ਹੁੰਦਾ ਤੁਸੀਂ ਆਪਣੀ ਜੋ ਤੁਹਾਡੇ ਕੋਲ ਨੌਲੇਜ ਹੈ ਉਹਨੂੰ ਤੁਸੀਂ ਕਿਸ ਤਰ੍ਹਾਂ ਯੂਟੀਲਾਈਜ਼ ਕਰਦੇ ਹੋ ਅਤੇ ਕਿਵੇਂ ਉੱਥੇ ਪਹੁੰਚਦੇ ਹੋ ਇਹ ਚੀਜ਼ ਤੁਹਾਨੂੰ ਇੱਥੋਂ ਸਿੱਖਣ ਨੂੰ ਮਿਲ ਰਹੀ ਹੈ ਦੂਸਰੀ ਗੱਲ ਇਹ ਹੈ ਕਿ ਮੈਂ ਵੱਡਿਆਂ ਦੀ ਗੱਲ ਨੂੰ ਨੋ ਨਹੀਂ ਕਦੇ ਕੀਤਾ ਮੰਮੀ ਨੇ ਕਿਹਾ ਆਹ ਕਰਨਾ ਯੈਸ ਆਹ ਕਰਨਾ ਯੈਸ ਯੈਸ ਮੰਮੀ ਯੈਸ ਮੰਮੀ ਆ ਕਰਦਾ ਰਿਹਾ ਠੀਕ ਉਹਦੇ ਨਾਲ ਬੈਨੀਫਿਟ ਕੀ ਰਿਹਾ ਕਿ ਮੇਰੀ ਪਲੱਸ 2 ਵੀ ਹੋ ਗਈ BA ਤੂੰ ਕਰ ਲਾ ਮੈਂ ਕਿਹਾ ਯੈਸ BA ਵਿੱਚ ਵੀ ਐਡਮਿਸ਼ਨ ਲੈ ਲਈ ਪੜ੍ਹਿਆ ਤਾਂ ਚਾਹੇ ਇੰਨਾ ਮੈਂ ਖਾਸ ਉਸ ਲੈਵਲ 'ਤੇ ਨਹੀਂ ਪਰ BA ਕਲੀਅਰ ਹੋ ਗਈ ਪਰ ਜਦੋਂ BA ਕਲੀਅਰ ਕੀਤੀ ਉਸ ਤੋਂ ਬਾਅਦ BEd ਕੀਤੀ ਅਤੇ BEd ਦੇ ਵਿੱਚ ਮੈਂ ਕਾਫੀ ਇੰਕਲਾਈਨ ਹੋ ਗਿਆ ਆਪਣੀ ਸਟੱਡੀ ਵੱਲ ਅਤੇ ਐਕਟੀਵਿਟੀਜ਼ ਵੱਲ ਪਾਰਟੀਸਪੇਟ ਕਰਨ ਲੱਗ ਗਿਆ ਲੈਕਚਰਸ ਕਿਵੇਂ ਕਰਨੇ ਨੇ ਉਹ ਕਾਫੀ ਕੁਛ ਮੈਂ ਇੱਥੇ BCM ਕਾਲਜ ਆਫ ਐਜੂਕੇਸ਼ਨ ਹੈ 32 ਸੈਕਟਰ ਅਤੇ ਸਾਡੇ ਸਰ ਹੁੰਦੇ ਸੀ SK ਨੰਦਾ ਜੀ ਸਾਈਕੋਲੋਜੀ ਦੇ ਪ੍ਰੋਫੈਸਰ ਸਨ ਜਿਨ੍ਹਾਂ ਨੇ ਬਹੁਤ ਅੱਛੀਆਂ ਅੱਛੀਆਂ ਕਿਤਾਬਾਂ ਵੀ ਲਿਖੀਆਂ ਮੈਂ ਕਾਫੀ ਉਹਨਾਂ ਤੋਂ ਇੰਸਪਾਇਰ ਹੋਇਆ ਮੈਨੂੰ ਲੱਗਦਾ ਹੁੰਦਾ ਕਿ ਉਹਨਾਂ ਨੇ ਕਾਫੀ ਮੇਰੀ ਲਾਈਫ ਨੂੰ ਚੇਂਜ ਕੀਤਾ ਕਾਲਜ ਲੈਵਲ 'ਤੇ ਉਸ ਅਤੇ ਮੈਂ ਉਸ ਨੂੰ ਆਪਣਾ ਕਾਲਜ ਮੰਨਦਾ BEd ਕਾਲਜ ਕਿਉਂਕਿ ਮੈਨੂੰ ਕਾਫੀ ਕੁਝ ਸਿੱਖਣ ਨੂੰ ਮਿਲਿਆ ਬਿਲਕੁਲ ਉਸ ਤੋਂ ਬਾਅਦ ਫਿਰ ETT ਕੀਤੀ 2 ਸਾਲ ਦੀ ETT ਸੀ ਉਹਦੇ ਵਿੱਚ ਵੀ ਕਾਫੀ ਕੁਝ ਸਿੱਖਣ ਨੂੰ ਮਿਲਿਆ ਸੋ ਇਸ ਤਰ੍ਹਾਂ ਮੇਰਾ ਸਟੱਡੀ ਕਰੀਅਰ ਜਿਹੜਾ ਚੱਲਦਾ ਰਿਹਾ ਇਹ ਤਾਂ ਹੋ ਗਿਆ ਸਟੱਡੀ ਕਰੀਅਰ ਉਹਦੇ ਬਾਅਦ ਜਿਹੜਾ ਤੁਹਾਡੇ ਨਾਮ ਨਾਲ ਜੁੜਿਆ ਹੈ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ ਹੋਲਡਰ ਐਂਡ ਤਬਲਾ ਪਲੇਅਰ ਇਹ ਤਬਲਾ ਦਾ ਸ਼ੌਂਕ ਕਿੱਥੋਂ ਕਿਹੜੀ ਉਮਰ ਤੋਂ ਪੈਦਾ ਹੋਇਆ ਔਰ ਕੋਈ ਸਪੈਸ਼ਲ ਇੰਸੀਡੈਂਟਸ ਹੈ ਜਾਂ ਕਿਸ ਤਰ੍ਹਾਂ ਤੁਹਾਨੂੰ ਇਹ ਸ਼ੌਂਕ ਪੈਦਾ ਹੋਇਆ ਤਬਲਾ ਵੀ ਦੇਖੋ ਦਿਮਾਗ 'ਚ ਮੇਰੇ ਤਾਂ ਕੁਛ ਨਹੀਂ ਸੀ ਮੇਰੀ ਜਿਹੜੀ ਲਾਈਫ ਸੀ ਉਹ ਮੇਰੀ ਆਪਣੀ ਪਲੈਨਡ ਲਾਈਫ ਨਹੀਂ ਸੀ ਮੇਰੇ ਦਿਮਾਗ 'ਚ ਨਹੀਂ ਸੀ ਮੈਂ ਆਹ ਬਣਨਾ ਜਾਂ ਉਹ ਬਣਨਾ ਕਿਉਂਕਿ ਇੰਨੀ ਸਮਝ ਵੀ ਨਹੀਂ ਹੁੰਦੀ ਸੀ ਇਹ ਸਾਰੀ ਪਲੈਨਿੰਗ ਮੇਰੇ ਮੰਮੀ ਵੱਲੋਂ ਸੀ ਕਿ ਮੈਂ ਆਪਣੇ ਬੱਚੇ ਨੂੰ ਟੀਚਰ ਬਣਾਉਣਾ ਅੱਛਾ ਇਹ ਫਾਈਨਲ ਪਲੈਨਿੰਗ ਸੀ ਮੇਰੇ ਦਿਮਾਗ ਸੀ ਕਿ ਮੈਂ ਕਦੋਂ ਸੁਣ ਲਿਆ ਸੀ ਇੰਜੀਨੀਅਰ ਇੱਕ ਲਫ਼ਜ਼ ਬੜਾ ਔਖਾ ਸੀ ਪਰ ਮੈਨੂੰ ਬੋਲਣਾ ਆ ਗਿਆ ਸੀ ਅਤੇ ਛੋਟੇ ਹੁੰਦਿਆਂ ਫਿਰ ਮੈਂ ਜਿਹੜਾ ਮੇਰੇ ਕੋਲ ਪੁੱਛਦਾ ਕੀ ਬਣਨਾ ਮੈਂ ਕਹਿੰਦਾ ਸੀ ਮੈਂ ਇੰਜੀਨੀਅਰ ਬਣਨਾ ਦੁਬਈ ਪਤਾ ਨਹੀਂ ਹੁੰਦਾ ਸੀ ਕਿ ਕੀ ਹੁੰਦਾ ਇੰਜੀਨੀਅਰਿੰਗ ਕੀ ਹੁੰਦੀ ਹੈ ਪਰ ਇੰਜੀਨੀਅਰ ਬਣਨਾ ਪਰ ਮੰਮੀ ਦਾ ਦਿਮਾਗ ਇਹ ਸੀ ਕਿ ਇਹਨੂੰ ਮੈਂ ਟੀਚਰ ਬਣਾਉਣਾ ਜਿੱਦਾਂ ਇੱਕ ਅਸੀਂ ਲੈਸਨ ਪੜ੍ਹਿਆ ਸੀ ਮਾਂ ਦਾ ਡਿਪਟੀ ਅਤੇ ਮੈਨੂੰ ਮੇਰੇ ਮੰਮੀ ਟੀਚਰ ਬਣਾਉਣਾ ਚਾਹੁੰਦੇ ਸੀ ਪਰ ਨਾਲ ਇੱਕ ਚੀਜ਼ ਉਹਨਾਂ ਦੇ ਦਿਮਾਗ 'ਚ ਇਹ ਵੀ ਸੀ ਕਿ ਇਹਨੂੰ ਇੱਕ ਚੰਗੇ ਪਾਸੇ ਵੀ ਲਾਉਣਾ ਅਤੇ ਉਹਦੇ ਲਈ ਉਹਨਾਂ ਨੇ ਮੈਂ ਜਦੋਂ 4th ਕਲਾਸ ਦੇ ਵਿੱਚ ਸੀ ਸਬੱਬ ਵੀ ਬਹੁਤ ਅੱਛਾ ਬਣਿਆ ਕਿ ਪ੍ਰੋਫੈਸਰ ਜਤਿੰਦਰਪਾਲ ਸਿੰਘ ਜੀ ਗੌਰਮੈਂਟ ਕਾਲਜ 'ਚ ਹੁਣ ਤਾਂ ਰਿਟਾਇਰ ਹੋ ਗਏ ਪਰ ਉਹਨਾਂ ਕੋਲ ਮੈਂ ਫਿਰ ਤਬਲਾ ਜਿਹੜਾ ਸ਼ੁਰੂ ਕੀਤਾ ਮੇਰੀਆਂ ਸਿਸਟਰਸ ਨੇ ਵੀ ਨਾਲ ਹਾਰਮੋਨੀਅਮ ਉਹਨਾਂ ਕੋਲ ਸ਼ੁਰੂ ਕੀਤਾ ਅਤੇ ਹੁੰਦਾ ਕੀ ਸੀ ਕਿ ਉਹ ਹਾਰਮੋਨੀਅਮ ਵਿੱਚ ਤਾਂ ਚਲੋ ਤੁਸੀਂ ਸਾਦ ਪਾਇਆ ਅਤੇ ਆਵਾਜ਼ ਨਿਕਲ ਗਈ ਰੇਤ ਪਾਇਆ ਅਤੇ ਆਵਾਜ਼ ਨਿਕਲ ਗਈ ਅਤੇ ਸਾਰੇ ਗਾਵਾਂ ਪਾ ਦਾ ਨੀਸਾ ਫਟਾਫਟ ਆ ਗਿਆ ਅਤੇ ਤਬਲੇ ਦੇ ਵਿੱਚ ਉਹਨਾਂ ਨੇ ਮੈਨੂੰ ਇੱਕ ਲੈਸਨ ਦੇਣਾ ਕਹਿੰਦੇ ਤੂੰ ਇੱਦਾਂ ਕਰਿਆ ਤਾ ਵਜਾਈਆ ਤਾ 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 ਕਰੀਆ ਮੇਰੀ ਆਵਾਜ਼ ਹੀ ਨਾ ਨਿਕਲੇ ਇੱਕ ਹਫ਼ਤਾ 10 ਦਿਨ ਆਵਾਜ਼ ਨਾ ਨਿਕਲੇ ਫਿਰ ਪ੍ਰੈਕਟਿਸ ਵੀ ਉਹ ਉੱਨੀ ਕੁ ਮੈਂ ਕਰਦਾ ਸੀ ਅਤੇ ਮੈਂ ਬੜਾ ਖਿੱਚ ਕੇ ਵਾਪਸ ਆ ਜਾਂਦਾ ਆਪਣੇ ਮੰਮੀ ਨੂੰ ਕਹਿੰਦਾ ਕਿ ਮੈਂ ਨਹੀਂ ਸਿੱਖਣਾ ਉਹਨਾਂ ਨੂੰ ਰੋਜ਼ ਲੈਸਨ ਦਿੰਦੇ ਹੁੰਦੇ ਲੋਕ ਮੈਨੂੰ ਇੱਕੋ ਹੀ ਲੈਸਨ ਦੇਈ ਜਾ ਰਹੇ ਨੇ ਉਹੀ ਕਹੀ ਕਹੀ ਜਾ ਰਹੇ ਨੇ ਕਿ ਆਹੀ ਵਜਾਈ ਜਾ ਸੋ ਉਹਨਾਂ ਨੇ ਫਿਰ ਸਮਝਾਇਆ ਕਿ ਜਿੱਦਾਂ ਊੜਾ ਐੜਾ ਸਿੱਖਣ ਨੂੰ ਟਾਈਮ ਲੱਗਦਾ ਉਸ ਤੋਂ ਬਾਅਦ ਅਸੀਂ ਪੰਜਾਬੀ ਕਿੰਨੀ ਜਲਦੀ ਸਿੱਖ ਜਾਂਦੇ ਹਾਂ ਸੋ ਉਹ ਸਮਝਾਉਂਦੇ ਹੀ ਰਹੇ ਮੈਨੂੰ ਵੀ ਹਟਣਾ ਨਹੀਂ ਜਿਵੇਂ ਮੈਨੂੰ ਸੀ ਕਿ ਮੈਂ ਕੁਛ ਨਹੀਂ ਕਰਨਾ ਅਤੇ ਉਹਨਾਂ ਦੀ ਮੰਮੀ ਦੀ ਕੋਸ਼ਿਸ਼ ਸੀ ਕਿ ਇਹਨੂੰ ਸਭ ਕੁਛ ਕਰਾਉਣਾ ਸੋ ਇਹ ਬੜਾ ਇੱਕ ਅੱਛਾ ਫੈਕਟਰ ਮੇਰੀ ਲਾਈਫ 'ਚ ਰਿਹਾ ਕਿ ਮੈਨੂੰ ਪੇਰੈਂਟਸ ਪੱਖੋਂ ਬੜਾ ਜਿਹੜਾ ਸਪੋਰਟ ਰਹੀ ਰੱਬ ਦਾ ਸ਼ੁਕਰ ਹੈ ਕਿ ਇਹ ਜਿਹੜੀ ਚੀਜ਼ ਮੇਰੇ ਨਾਲ ਵਧੀਆ ਰਹੀ ਸੋ 4th ਕਲਾਸ 'ਚ ਜਦੋਂ ਸੀ ਉਦੋਂ ਫਿਰ ਤਬਲਾ ਸ਼ੁਰੂ ਕੀਤਾ
9 ਸਾਲ ਦਾ ਸੀ ਉਦੋਂ ਤੇ ਉਸ ਤੋਂ ਬਾਅਦ ਫਿਰ ਉਹਨਾਂ ਕੋਲ 3-4 ਸਾਲ ਤਬਲਾ ਸਿੱਖਿਆ ਤੇ ਨਾਲ ਹੀ ਜਿਵੇਂ ਦੇਖੋ ਉਹਨਾਂ ਨੇ ਹਰ ਤਰ੍ਹਾਂ ਨਾਲ ਘਰਦਿਆਂ ਨੇ ਸੋਚਿਆ ਕਿ ਤਬਲਾ ਆ ਗਿਆ ਤਬਲੇ ਦੇ ਨਾਲ ਕੀ ਹੋਇਆ ਕਿ ਮੇਰੀ ਜਿਹੜੀ ਸਾਂਝ ਸੀ ਉਹ ਧਾਰਮਿਕ ਜਿਹੜੀ ਇੰਸਟੀਟਿਊਸ਼ਨ ਸੀ ਉਹਨਾਂ ਦੇ ਨਾਲ ਹੋ ਗਈ ਉਹ ਮੈਨੂੰ ਲੈ ਜਾਂਦੇ ਹੁੰਦੇ ਸੀ ਕਿ ਉਹ ਆਪਣੇ ਕੀਰਤਨ ਪ੍ਰੋਗਰਾਮ 'ਤੇ ਵੀ ਹਾਂ ਚੱਲ ਤੂੰ ਨਾਲ ਤਬਲਾ ਵਜਾ ਲਈ ਉਹਦੇ ਨਾਲ ਇੱਕ ਸੁਸਾਇਟੀ ਅੱਛੀ ਮਿਲ ਗਈ ਠੀਕ ਹੈ ਅਤੇ ਉਹ ਜਦੋਂ ਉਹਨਾਂ ਕੋਲ ਬੈਠ ਕੇ ਤਬਲਾ ਵਜਾਉਣ ਲਈ ਜਾਈਦਾ ਸੀ ਅਤੇ ਉਹਨਾਂ ਦੀਆਂ ਸਾਰੀਆਂ ਜੋ ਕਥਾ ਕਰਦੇ ਸੀ ਜਾਂ ਉਹਨਾਂ ਦੀਆਂ ਅੱਛੀਆਂ ਅੱਛੀਆਂ ਗੱਲਾਂ ਹਨ ਹਾਂਜੀ ਸੋ ਉਹ ਇੱਕ ਮਾਹੌਲ ਬੜਾ ਤਬਲੇ ਕਰਕੇ ਅੱਛਾ ਮਿਲ ਗਿਆ ਅਤੇ ਉਹ ਜਿਹੜੀ ਕਿਸ਼ੋਰ ਅਵਸਥਾ ਵਾਲਾ ਜਿਹੜਾ ਜਿਹਨੂੰ ਆਪਾਂ ਡੇਂਜਰਸ ਪੀਰੀਅਡ ਕਹਿੰਦੇ ਹਾਂ ਉਹ ਬੜੇ ਇੱਕ ਅੱਛੇ ਤਰੀਕੇ ਦੇ ਨਾਲ ਮੇਰਾ ਲੰਘ ਗਿਆ ਹਾਂ ਅਤੇ ਇਹ ਇੱਕ ਬੜਾ ਪਲੈਨਡ ਵੇ ਸੀ ਮੇਰੇ ਵੱਡਿਆਂ ਦਾ ਕਿ ਇਹਦਾ ਇਹਦੀ ਲਾਈਫ ਅਜੇ ਕਿੱਦਾਂ ਜਿਹੜੀ ਬਿਤਾਉਣੀ ਹੈ ਹੈ ਨਾ ਅਤੇ ਇੱਕ ਲਾਈਨ 'ਤੇ ਲੈ ਕੇ ਆਉਣੀ ਹੈ ਹਾਂਜੀ ਸੋ ਇਸ ਤਰ੍ਹਾਂ ਜਿਹੜਾ ਸੀ ਕਾਫੀ ਅੱਛਾ ਤਬਲੇ ਦੇ ਨਾਲ ਸ਼ੁਰੂਆਤ ਰਹੀ ਮੇਰੀ ਅਤੇ ਜਦੋਂ ਤੁਸੀਂ ਆਪਣੇ ਆਪ ਨੂੰ ਸਮਝਦੇ ਹੋ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਸ਼ੁਰੂ 'ਚ ਲੈਸਨਸ ਦੀ ਪ੍ਰੋਬਲਮ ਆਉਂਦੀ ਸੀ ਵੀ ਇੱਕੋ ਲੈਸਨ ਨੂੰ ਹੀ ਤੁਸੀਂ ਕਿਸ ਏਜ 'ਤੇ ਮੰਨਦੇ ਹੋ ਵੀ ਤੁਸੀਂ ਆਪਣੇ ਆਪ ਨੂੰ ਕਹਿ ਸਕਦੇ ਹੋ ਕਿ ਮੈਂ ਵਜਾਉਣਾ ਸ਼ੁਰੂ ਹੋ ਗਿਆ ਕਿਸ ਏਜ 'ਤੇ ਇਹ ਚੀਜ਼ ਆਈ ਤੁਹਾਡੇ ਕੋਲ ਮੈਂ ਮੰਨਦਾ ਹੁੰਦਾ ਕਿ ਸਿੱਖਣਾ ਜਦੋਂ ਤੁਸੀਂ ਸਿੱਖਦੇ ਹੋ ਉਦੋਂ ਤਾਂ ਸਿੱਖਦੇ ਹੋ ਪਰ ਜਦੋਂ ਤੁਸੀਂ ਪਰਫੋਰਮ ਕਰਦੇ ਹੋ ਉਦੋਂ ਜ਼ਿਆਦਾ ਸਿੱਖਦੇ ਹੋ ਕਹਿੰਦੇ ਕਿ ਜਿਹੜੀ ਸਟੇਜ ਹੈ ਉਹ ਤੁਹਾਡੀ ਸਭ ਤੋਂ ਵੱਡੀ ਗੁਰੂ ਹੈ ਜਦੋਂ ਤੁਸੀਂ ਕਿਸੇ ਸਟੇਜ 'ਤੇ ਬੈਠ ਕੇ ਪਰਫੋਰਮ ਕਰਦੇ ਹੋ ਅਲੱਗ ਅਲੱਗ ਜਣਿਆਂ ਨਾਲ ਪਰਫੋਰਮੈਂਸ ਦਿੰਦੇ ਹੋ ਸਟੇਜ 'ਤੇ ਸਿੱਖਿਆ ਹੋਇਆ ਉਹ ਜ਼ਿਆਦਾ ਚਿਰ ਸਥਾਈ ਤੁਹਾਡੇ 'ਤੇ ਪ੍ਰਭਾਵ ਪਾਉਂਦਾ ਅਤੇ ਕੌਨਫੀਡੈਂਸ ਵੀ ਦਿੰਦਾ ਸੋ ਜਦੋਂ ਇਹੋ ਜਿਹੇ ਕੁਛ ਮੈਂ ਇਨੀਸ਼ੀਅਲ ਲੈਵਲ 'ਤੇ ਹੀ ਸਹੀ ਮੈਨੂੰ ਅਜੇ ਵੀ ਯਾਦ ਹੈ ਕਿ ਜਿਹੜਾ ਸਭ ਤੋਂ ਪਹਿਲਾਂ ਪ੍ਰੋਗਰਾਮ ਕਹਿ ਸਕਦਾ ਮੇਰੀਆਂ ਸਿਸਟਰਸ ਨੇ ਸ਼ਬਦ ਗਾਉਣਾ ਸੀ ਧੰਨ ਨਾਨਕ ਤੇਰੀ ਵੱਡੀ ਕਮਾਈ ਸਾਡੇ ਸਕੂਲ ਦਾ ਪ੍ਰੋਗਰਾਮ ਸੀ ਅਤੇ ਉਹਨਾਂ ਦੇ ਨਾਲ ਮੈਂ ਤਬਲਾ ਵਜਾਇਆ ਸੀ ਸੋ ਉਹ ਇੱਕ ਪਹਿਲਾ ਪ੍ਰੋਗਰਾਮ ਸੀ ਜਿਹਦੇ ਨਾਲ ਪਹਿਲੀ ਸਟੇਜ ਹਾਂਜੀ ਸੋ ਉਹ ਮੈਨੂੰ ਉਦੋਂ ਆਉਂਦਾ ਹੀ ਇੱਕੋ ਹੀ ਤਾਲ ਸੀ ਦਾਦਰਾ ਉਹਨਾਂ ਦੇ ਨਾਲ ਵਜਾਇਆ ਅਤੇ ਮੈਨੂੰ ਬੜਾ ਆਇਆ ਕਿ ਹਾਂ ਮੈਂ ਵੀ ਵਜਾ ਸਕਦਾ ਸੋ ਇੱਦਾਂ ਹੌਲੀ ਹੌਲੀ ਐਕਸਪੋਜ਼ਰ ਮਿਲਦੇ ਗਏ ਅਤੇ ਬਾਕੀਆਂ ਨੂੰ ਵੀ ਕੰਟੈਕਟ ਕਰਨਾ ਸ਼ੁਰੂ ਕਰ ਦਿੱਤਾ ਸੋ ਦੂਜਾ ਫੈਕਟਰ ਇਹ ਵੀ ਸੀ ਕਿ ਨਿਸ਼ਕਾਮ ਸੀ ਅਸੀਂ ਕੋਈ ਪੈਸੇ ਦਾ ਲਾਲਚ ਰੱਖਦੇ ਨਹੀਂ ਸੀ ਬਸ ਇਹੀ ਸੀ ਕਿ ਮੈਨੂੰ ਕੋਈ ਸਟੇਜ ਦੇ ਦੇਵੇ ਮੈਨੂੰ ਤਬਲਾ ਵਜਾਉਣ ਦਾ ਸਟੇਜਾਂ 'ਤੇ ਸ਼ੌਂਕ ਪੈ ਗਿਆ ਅਤੇ ਉਹਦੇ ਨਾਲ ਫਿਰ ਮੈਨੂੰ ਲੱਗਣ ਲੱਗ ਗਿਆ ਅਤੇ ਲੇਟਰ ਔਨ ਇਹ ਵੀ ਹੋਇਆ ਕਿ ਜਦੋਂ ਸਨ 2000 'ਚ ਮੈਨੂੰ ਉਸਤਾਦ ਕੁਲਵਿੰਦਰ ਸਿੰਘ ਜੀ ਨਾਲ ਮਿਲਣ ਦਾ ਮੌਕਾ ਮਿਲਿਆ ਜੋ ਕਿ ਅੱਗੇ ਉਸਤਾਦ ਅਲਾਰਖਾ ਖਾਨ ਸਾਹਿਬ ਜੀ ਕੋਲ ਗਾਨਾਬਾਦ ਉਹਨਾਂ ਨੇ ਸ਼ਗਿਰਦੀ ਹਾਸਲ ਕੀਤੀ ਹੋਈ ਉਹਨਾਂ ਦੀ ਛਤਰ ਛਾਇਆ ਹੇਠ ਜਦੋਂ ਤਬਲਾ ਸਿੱਖਣਾ ਸ਼ੁਰੂ ਕੀਤਾ ਫਿਰ ਜ਼ਿਆਦਾ ਕੌਨਫੀਡੈਂਸ ਆਇਆ ਕਿ ਨਾ ਉਸ ਤਨ ਤਬਲਾ ਪਲੇਅਰ ਤੋਂ ਜਿਹੜਾ ਇੱਕ ਹਾਂ ਇੱਕ ਰੈਂਕ ਉੱਪਰ ਆਪਣੇ ਆਪ ਨੂੰ ਫੀਲ ਹੋਣ ਲੱਗ ਗਿਆ ਸੋ ਫਿਰ ਉਸ ਜਗ੍ਹਾ ਤੋਂ ਅੱਗੇ ਵਧੇ ਕੰਸਰਟਸ ਵਗੈਰਾ 'ਤੇ ਵਜਾਉਣ ਲੱਗ ਗਏ ਅਤੇ ਕਿੰਨਾ ਕੁਛ ਆਪਣੇ ਆਪ ਕਿਤਾਬਾਂ ਪੜ੍ਹਨ ਲੱਗ ਗਿਆ ਜੋ ਆਮ ਕਰਕੇ ਤਬਲਾ ਪਲੇਅਰਸ ਨਹੀਂ ਪੜ੍ਹਦੇ ਸੀ ਉਹ ਇਹਨਾਂ ਦੀ ਥਿਊਰੀ ਕੀ ਹੈ ਲੈਕਾਰੀ ਕੀ ਹੁੰਦੀ ਹੈ ਇਹਦੇ ਕੀ ਪਰਿਭਾਸ਼ਾਵਾਂ ਕੀ ਨੇ ਦੀਆਂ ਸੋ ਇਹੋ ਜਿਹੀਆਂ ਚੀਜ਼ਾਂ ਵੀ ਨਾਲ ਜੋੜ ਕੇ ਫਿਰ ਮੈਂ ਲੱਗਿਆ ਹੋਰ ਵਧਾਉਣੀ ਸ਼ੁਰੂ ਕਰਤੀ ਗੇਨ ਕਰਨੀ ਸ਼ੁਰੂ ਕਰ ਫਿਰ ਜਦੋਂ ਬਸ ਪ੍ਰੈਕਟੀਕਲ ਤੇ ਥਿਓਰੈਟੀਕਲ ਦਾ ਮੇਲ ਹੋਇਆ ਫਿਰ ਮੈਨੂੰ ਲੱਗਿਆ ਕਿ ਯੈਸ ਹੁਣ ਠੀਕ ਹੈ ਤੇ ਇਹ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ ਜਿਹੜਾ ਹੈ ਇਹਦਾ ਖਿਆਲ ਕਿਵੇਂ ਆਇਆ ਦਿਲ ਵਿੱਚ ਕਿਉਂਕਿ ਤਬਲਾ ਤਾਂ ਅਸੀਂ ਦੇਖਦੇ ਬਹੁਤ ਸਾਰੇ ਲੋਕ ਵਜਾਉਂਦੇ ਆ ਲੇਕਿਨ ਹਰ ਕੋਈ ਇਸ ਲੈਵਲ ਤੇ ਨਹੀਂ ਆਇਆ ਹੋਇਆ ਇਸ ਲੈਵਲ ਤੇ ਆਉਣ ਦਾ ਕਿਵੇਂ ਸੋਚਿਆ ਗਿਨੀਜ਼ ਦਾ ਇੰਨਾ ਲੰਬਾ ਚੌੜਾ ਕੋਈ ਸੋਚ ਵਿਚਾਰ ਵਾਲਾ ਕੰਮ ਨਹੀਂ ਸੀ ਕਿ ਬਹੁਤ ਜ਼ਿਆਦਾ ਸੋਚਣਾ ਪਿਆ ਕਿ ਗਿਨੀਜ਼ ਵਰਲਡ ਰਿਕਾਰਡ ਬਣਾਉਣਾ ਹੈ ਅਤੇ ਕੋਈ ਤਿਆਰੀ ਕਰੀਏ ਮਤਲਬ ਡਿਸੀਜ਼ਨ ਲੈਣ ਲਈ ਅਤੇ ਡਿਸੀਜ਼ਨ ਤਾਂ ਬਸ ਚੁਟਕੀ 'ਚ ਹੀ ਲਿਆ ਗਿਆ ਪਰ ਉਹਦੇ ਲਈ ਜਦੋਂ ਮੈਂ ਉਸ ਡਿਸੀਜ਼ਨ ਦੇ ਮਗਰ ਇੱਕ ਹਿਸਟਰੀ ਦੇਖਦਾ ਜਿਵੇਂ ਕਹਿੰਦੇ ਨਾ ਕਿ ਵਕਤ ਕਰਤਾ ਹੈ ਪਰਵਰਿਸ਼ ਬਰਸੋਂ ਹਾਦਸੇ ਇੱਕਦਮ ਸੇ ਨਹੀਂ ਹੁਆ ਕਰਤੇ ਇਹ ਜੋ ਵੀ ਆਪਾਂ ਡਿਸੀਜ਼ਨ ਲੈਂਦੇ ਹਾਂ ਜਾਂ ਜੋ ਵੀ ਸਾਡੇ ਮੂੰਹੋਂ ਬੋਲਿਆ ਜਾਂਦਾ ਜਾਂ ਸਾਡੇ ਐਕਸ਼ਨ ਰਿਐਕਸ਼ਨ ਹੁੰਦੇ ਨੇ ਉਹ ਇੱਕਦਮ ਨਹੀਂ ਨਿਕਲਦੇ ਉਹਦੇ ਪਿੱਛੇ ਬਹੁਤ ਸਾਰੀ ਇੱਕ ਹਿਸਟਰੀ ਚੱਲ ਰਹੀ ਹੁੰਦੀ ਹੈ ਸੋ ਜੇ ਮੈਂ ਡਿਸੀਜ਼ਨ ਲਿਆ ਤਾਂ ਉਹਦੇ ਪਿੱਛੇ ਇੱਕ ਮੈਨੂੰ ਜਿਹੜਾ ਕਾਰਨ ਮੋਟਾ ਮੋਟਾ ਇਹ ਸਮਝ ਆਉਂਦਾ ਸੀ ਕਿ ਜਦੋਂ ਮੈਂ ਛੋਟਾ ਸੀ ਉਦੋਂ ਦੂਰਦਰਸ਼ਨ ਦੇ ਪ੍ਰੋਗਰਾਮ ਮੈਂ ਦੇਖਦਾ ਹੁੰਦਾ ਸੀ ਗਿਨੀਜ਼ ਵਰਲਡ ਰਿਕਾਰਡ ਦਾ ਆਉਂਦਾ ਸੀ ਸੋ ਉਹਦੇ ਵਿੱਚ ਮੈਂ ਬੜਾ ਇੰਸਪਾਇਰ ਹੁੰਦਾ ਸੀ ਕਿ ਜੋ ਅਲੱਗ ਤਰ੍ਹਾਂ ਦੇ ਕੰਮ ਕਰਦੇ ਸੀ ਅਤੇ ਮੈਨੂੰ ਲੱਗਦਾ ਹੁੰਦਾ ਸੀ ਕਿ ਇਹ ਹੀਰੋ ਨੇ ਫਿਰ ਮੈਨੂੰ ਲੱਗਦਾ ਹੁੰਦਾ ਸੀ ਕਿ ਇਹ ਕਰ ਸਾਰੇ ਸ਼ਰਾਰਤਾਂ ਹੀ ਰਹੇ ਨੇ ਜੀ ਉਹ ਪੂਰੀ ਮੇਰਾ ਖਿਆਲ ਨਾਲ ਉਹ ਸੀਰੀਜ਼ ਜੀ ਦਿਖਾਉਂਦੇ ਸੀ ਵੀ ਕਿਵੇਂ ਸਟਾਰਟ ਕੀਤਾ ਕਿੰਨਾ ਟਾਈਮ ਉਹ ਰਿਕਾਰਡ ਅਚੀਵ ਕਰਨ ਤੇ ਲਗਾਇਆ ਉਹ ਸਾਰਾ ਸੀਰੀਜ਼ ਦੇ ਤੌਰ ਤੇ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਸੋ ਉਹ ਚੀਜ਼ਾਂ ਵੀ ਸੀ ਦਿਮਾਗ ਵਿੱਚ ਫਿਰ ਜਦੋਂ ਇੰਟਰਨੈਟ ਨਾਲ ਜੁੜੇ ਅਤੇ ਉਦੋਂ ਵੀ ਆਇਆ ਦਿਮਾਗ ਵਿੱਚ ਕਿ ਦੇਖਿਆ ਜਾਵੇ ਕਿ ਹੁਣ ਗਿਨੀਜ਼ ਵਰਲਡ ਰਿਕਾਰਡ ਦੀਆਂ ਕੀ ਜਿਹੜੀਆਂ ਪੋਸੀਬਿਲਿਟੀਜ਼ ਹੈਗੀਆਂ ਨੇ ਅਤੇ ਕਿਹੋ ਜਿਹੇ ਰਿਕਾਰਡਸ ਅਵੇਲੇਬਲ ਹੈ ਕਿਹਦੇ 'ਚ ਅਸੀਂ ਅਟੈਂਪਟ ਕਰ ਸਕਦੇ ਹਾਂ
ਤੇ ਫਿਰ ਜਦੋਂ ਪਤਾ ਚੱਲਿਆ ਫਿਰ ਆਪਣੀਆਂ ਵੀ ਦੇਖਣੀਆਂ ਹੁੰਦੀਆਂ ਕਿ ਮੇਰਾ ਵੀ ਕੋਈ ਐਪਟੀਟਿਊਡ ਹੈ ਤੇ ਮੈਂ ਉਹ ਕਰ ਸਕਦਾ ਕਿ ਨਹੀਂ। ਫਿਰ ਮੈਨੂੰ ਲੱਗਿਆ ਕਿ ਜਦੋਂ ਮੈਂ ਸਟੇਜ 'ਤੇ ਤਬਲਾ ਵਜਾਉਂਦਾ, ਮੈਨੂੰ ਸਟੇਜ 'ਤੇ ਤਬਲਾ ਵਜਾਉਂਦਾ ਜਿਵੇਂ ਸ਼ੌਂਕ ਸੀ, ਅਤੇ ਕਈ ਵਾਰ 9-10 ਘੰਟੇ ਚੌਂਕੜੀ ਮਾਰ ਕੇ ਤਬਲਾ ਵਜਾਈ ਜਾਈਦਾ ਸੀ, ਥਕਾਵਟ ਨਹੀਂ ਹੁੰਦੀ ਸੀ ਬਲਕਿ ਇੰਜੋਏ ਕਰੀਦਾ ਸੀ, ਖਾਸ ਕਰਕੇ ਐਨਰਜੈਟਿਕ ਫੀਲ ਕਰਦੇ ਸੀ ਉਹਦੇ ਬਾਅਦ। ਖਾਸ ਕਰਕੇ ਜਦੋਂ ਕਲਾਸੀਕਲ ਤਬਲਾ ਵਜਾਉਣਾ ਹੋਵੇ ਜਾਂ ਗਜ਼ਲਾਂ ਦੇ ਨਾਲ ਤਬਲਾ ਵਜਾਉਣਾ ਹੋਵੇ ਜਾਂ ਕਲਾਸੀਕਲ ਸ਼ਬਦ ਗਾਇਨ ਉਹਦੇ ਨਾਲ ਤਬਲਾ ਵਜਾਉਣਾ ਹੋਵੇ ਫਿਰ ਥਕਾਵਟ ਨਹੀਂ ਹੁੰਦੀ ਸੀ। ਸੋ ਫਿਰ ਮੈਂ ਦੇਖਿਆ ਕਿ ਜੇ ਕੋਈ ਲੌਂਗੈਸਟ ਤਬਲੇ ਦਾ ਰਿਕਾਰਡ ਹੈਗਾ, ਸੋ ਫਿਰ ਮੈਨੂੰ ਪਤਾ ਚੱਲਿਆ ਕਿ ਲੌਂਗੈਸਟ ਜਿਹੜਾ ਰਿਕਾਰਡ ਹੈ ਉਹ 84 ਘੰਟੇ ਦਾ। ਸੋਰੀ ਮੈਂ ਥੋੜ੍ਹਾ ਜਿਹਾ ਇਹਨੂੰ ਲਮਕਾ ਰਿਹਾ ਕਿਉਂਕਿ ਲਮਕਾ ਨਹੀਂ ਰਹੇ, ਐਕਚੁਅਲੀ ਅਸੀਂ ਡਿਟੇਲ 'ਚ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿਉਂਕਿ ਇਹ ਬਹੁਤ ਵੱਡੀ ਅਚੀਵਮੈਂਟ ਹੈ, ਛੋਟੀ ਨਹੀਂ ਹੈ ਜੀ। ਸੋ ਜਦੋਂ ਮੈਂ ਇੰਟਰਨੈਟ 'ਤੇ ਦੇਖਿਆ ਤਾਂ ਮੈਨੂੰ ਪਤਾ ਚੱਲਿਆ ਕਿ 84 ਘੰਟੇ ਦਾ ਰਿਕਾਰਡ ਅਵੇਲੇਬਲ ਹੈ, ਅਤੇ ਮੈਂ ਕਿਹਾ ਠੀਕ ਹੈ ਮੈਂ ਵਜਾ ਲਵਾਂਗਾ 84 ਘੰਟੇ ਕੀ ਹੈ, ਠੀਕ ਹੈ। ਅਤੇ ਮੈਂ ਕਿਹਾ ਬਸ ਮੈਨੂੰ ਇਹ ਪਤਾ ਚੱਲ ਜਾਏ ਕਿ ਬ੍ਰੇਕ ਮਿਲਦੀ ਹੋਵੇ ਇਹਦੇ ਵਿੱਚ। ਸੋ ਬ੍ਰੇਕ ਦਾ ਵੀ ਪਤਾ ਚੱਲ ਗਿਆ ਕਿ 1 ਘੰਟਾ ਤਬਲਾ ਵਜਾਓ ਅਤੇ ਗਿਨੀਜ਼ ਵਾਲੇ 5 ਮਿੰਟ ਦੀ ਬ੍ਰੇਕ ਤੁਹਾਡੇ ਅਕਾਊਂਟ 'ਚ ਜੋੜ ਦਿੰਦੇ। ਅਤੇ ਮੈਂ ਬਹੁਤ ਖੁਸ਼ ਹੋਇਆ, ਮੈਂ ਕਿਹਾ 5 ਮਿੰਟ ਬਹੁਤ ਹੁੰਦੇ ਨੇ, ਅਤੇ ਇੰਨਾ ਹੀ ਨਹੀਂ ਕਹਿੰਦੇ ਵੀ ਜੇ 2 ਘੰਟੇ ਵਜਾਓਗੇ 5 ਮਿੰਟ ਹੋਰ ਮਿਲ ਜਾਣਗੇ, 3 ਘੰਟੇ ਵਜਾਓਗੇ 5 ਮਿੰਟ ਹੋਰ। ਸੋ ਹਰ ਘੰਟੇ ਤਬਲਾ ਵਜਾਉਣ ਤੋਂ ਬਾਅਦ 5-5 ਮਿੰਟ ਜੁੜੀ ਜਾਣੇ ਨੇ, ਜੇ ਤੁਸੀਂ 4 ਘੰਟੇ ਤਬਲਾ ਵਜਾ ਲਿਆ ਤਾਂ 20 ਮਿੰਟ ਦੀ ਬ੍ਰੇਕ ਤੁਹਾਡੇ ਅਕਾਊਂਟ 'ਚ ਆ ਜਾਣੀ। 24 ਘੰਟੇ ਤਬਲਾ ਵਜਾ ਲਿਆ ਅਤੇ 24×5=120 ਅਤੇ 2 ਘੰਟੇ ਦੀ ਬ੍ਰੇਕ ਤੁਹਾਡੇ ਅਕਾਊਂਟ 'ਚ ਜੁੜ ਜਾਣੀ, ਉਹਨੂੰ ਤੁਸੀਂ ਯੂਟੀਲਾਈਜ਼ ਕਰ ਸਕਦੇ ਹੋ। ਸੋ ਮੇਰੇ ਲਈ ਉਹ ਕਾਫੀ ਸੀ। ਉਸ ਤੋਂ ਬਾਅਦ ਜਦੋਂ ਫਿਰ ਮੈਂ ਆਪਣੇ ਉਸਤਾਦ ਜੀ ਨਾਲ ਗੱਲ ਕੀਤੀ, ਕਹਿੰਦੇ ਨਹੀਂ 84 ਘੰਟੇ ਨਹੀਂ ਹੈ, ਸਰਦਾਰ ਜੀ ਹੈ ਕੋਈ ਸੋਨੀ ਕੈਨੇਡਾ ਰਹਿੰਦੇ ਨੇ, ਉਹਨਾਂ ਨੇ 110 ਘੰਟੇ ਤਬਲਾ ਵਜਾਇਆ ਹੋਇਆ। ਮੈਂ ਕਿਹਾ ਚਲੋ 84 ਨਹੀਂ 110 ਘੰਟੇ ਵਜਾ ਲਾਂਗੇ ਜੀ। ਅਤੇ ਮੈਂ ਅਪਲਾਈ ਕਰ ਚੁੱਕਿਆ ਸੀ ਗਿਨੀਜ਼ 'ਚ 84 ਘੰਟੇ ਸੁਣ ਕੇ, ਅਤੇ ਉਸ ਤੋਂ ਬਾਅਦ ਜਦੋਂ ਗਿਨੀਜ਼ ਵਾਲਿਆਂ ਦੀ ਕਨਫਰਮੇਸ਼ਨ ਆ ਗਈ, ਕਹਿੰਦੇ ਠੀਕ ਹੈ ਤੁਸੀਂ ਬਣਾ ਸਕਦੇ ਹੋ ਰਿਕਾਰਡ, ਅਤੇ ਸਾਡੇ ਕੋਲ ਜਿਹੜਾ ਲੇਟੈਸਟ ਰਿਕਾਰਡ ਆ ਉਹ 301 ਘੰਟੇ ਦਾ। ਮੈਂ ਜਿਹੜਾ ਅਪਲਾਈ ਕੀਤਾ ਸੀ 84 ਘੰਟੇ ਲਈ ਕੀਤਾ ਸੀ, ਫਿਰ 110 ਘੰਟੇ ਲਈ ਮਾਈਂਡ ਬਣਾਇਆ, ਫਿਰ 301 ਘੰਟੇ 'ਤੇ। ਪਰ ਪਤਾ ਨਹੀਂ ਕੀ ਸੀ ਕਿ ਮੇਰੇ ਦਿਮਾਗ 'ਚ ਇਹ ਨਹੀਂ ਆ ਰਿਹਾ ਸੀ ਕਿ ਕਿੰਨੀ ਦੇਰ ਵਜਾਉਣਾ। ਫਿਰ ਆ ਗਿਆ ਵੀ ਠੀਕ ਹੈ ਜੇ 301 ਘੰਟੇ ਕਿਸੇ ਬੰਦੇ ਨੇ ਵਜਾਇਆ ਤਾਂ ਮੈਂ ਵੀ ਬੰਦਾ ਹੀ ਹਾਂ, ਮੈਂ ਵੀ ਵਜਾ ਲਵਾਂਗਾ, ਠੀਕ ਹੈ ਜੇ ਉਹ ਕਰ ਸਕਦਾ ਤਾਂ ਮੈਂ ਵੀ ਕਰ ਲਵਾਂਗਾ। ਮੈਂ ਯੈਸ ਕਰ ਦਿੱਤੀ, ਅਤੇ ਉਸ ਤੋਂ ਬਾਅਦ ਮੇਰੇ ਘਰਦਿਆਂ ਨੂੰ ਫਿਕਰ ਪੈ ਗਿਆ ਕਿ ਇਹ ਕੀ ਕਰ ਦਿੱਤਾ, ਅਤੇ ਬਸ ਉਹਨਾਂ ਨੂੰ ਯਕੀਨ ਦਿਵਾਉਣ ਲਈ ਪਹਿਲਾਂ ਘਰ 310 ਘੰਟੇ ਘਰ ਵਜਾਇਆ, ਅਤੇ ਉਸ ਤੋਂ ਬਾਅਦ ਫਿਰ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਵਿੱਚ ਤਬਲਾ ਵਜਾਇਆ, ਜਿਹਦੇ ਵਿੱਚ ਬਹੁਤ ਸਾਰੇ ਨਾਮ ਜ਼ਿਕਰਯੋਗ ਨੇ, ਅਤੇ ਉਹ ਮੈਂ ਨਾਮ ਲਏ ਵੀ ਹੋਏ ਨੇ। ਤੁਸੀਂ ਆਲਰੇਡੀ ਇਹਦੀਆਂ ਜਿਹੜੀਆਂ ਵੀਡੀਓਜ਼ ਹੈ ਕਿ ਹਾਊ ਡਿਡ ਆਈ ਅਟੈਂਪਟ ਗਿਨੀਜ਼ ਵਰਲਡ ਰਿਕਾਰਡ, ਉਹ ਤੁਸੀਂ ਯੂਟਿਊਬ 'ਤੇ ਜ਼ਰੂਰ ਦੇਖ ਸਕਦੇ ਹੋ, ਜਿਹਦੇ ਵਿੱਚ ਉਹ ਸਾਰੀ ਡਿਟੇਲ ਮੈਂ ਆਲਰੇਡੀ ਦਿੱਤੀ ਹੋਈ ਹੈ। ਇਹਦੇ ਲਿੰਕਸ ਵੀ ਆਪਾਂ ਡਿਸਕ੍ਰਿਪਸ਼ਨ ਬਾਕਸ ਵਿੱਚ ਪਾ ਸਕਦੇ ਹਾਂ, ਬਿਲਕੁਲ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤੇ ਜਾਣਗੇ ਤਾਂ ਕਿ ਲੋਕ ਉਹਨੂੰ ਦੇਖ ਸਕਣ ਕਿ ਕਿਵੇਂ ਤੁਸੀਂ ਉਹ ਸਾਰਾ ਅਟੈਂਪਟ ਕੀਤਾ। ਹੁਣ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ ਬਣ ਗਿਆ, ਤੁਸੀਂ ਜੋਬ 'ਚ ਵੀ ਆ ਗਏ, ਫੈਮਿਲੀ ਵੀ ਸੈੱਟ ਹੋ ਗਈ, ਇਹ ਤਿੰਨੋਂ ਚੀਜ਼ਾਂ ਜਿਹੜੀਆਂ ਨੇ ਫੈਮਿਲੀ ਲਾਈਫ, ਤਬਲਾ ਪਲੇਇੰਗ ਔਰ ਜਿਹੜੀ ਆਪਣੀ ਸੋਸ਼ਲ ਅਦਰ ਲਾਈਫ ਪਾਰਟਸ ਹੁੰਦੇ ਆ, ਇਹਨਾਂ ਨੂੰ ਤੁਸੀਂ ਕਿਵੇਂ ਬੈਲੈਂਸ ਕਰਦੇ ਹੋ? ਬੈਲੈਂਸ ਕਰਨ ਵਿੱਚ ਜ਼ਿਆਦਾ ਯੋਗਦਾਨ ਮੇਰਾ ਨਹੀਂ ਹੈ, ਮੈਂ ਤਾਂ ਕਈ ਵਾਰ ਸੋਚਦਾ ਹੁੰਦਾ, ਆਪਾਂ ਕਹਿ ਦਿੰਦੇ ਹਾਂ ਕਿ ਪਰਮਜੋਤ ਇੰਨੇ ਸਾਰੀਆਂ ਵੀਡੀਓਜ਼ ਵੀ ਬਣਾਈ ਜਾ ਰਿਹਾ, ਪਰਮਜੋਤ ਤਬਲਾ ਵੀ ਵਜਾਈ ਜਾ ਰਿਹਾ, ਅਤੇ ਕਿੰਨੇ ਸਾਰੇ ਮਲਟੀ ਜਿਹੜੇ ਫੰਕਸ਼ਨਸ ਹੈ ਉਹ ਐਕਟੀਵੇਟ ਕਰੀ ਜਾ ਰਿਹਾ, ਪਰ ਉਹਦੇ 'ਚ ਮੈਨੂੰ ਲੱਗਦਾ ਹੁੰਦਾ ਕਿ ਇੱਕ ਬੜਾ ਵੱਡਾ ਟੀਮ ਵਰਕ ਹੈ, ਅਤੇ ਉਹ ਜਿਹੜਾ ਵੀ ਇਹ ਸੰਤੁਲਨ ਬੈਲੈਂਸ ਬਣਾਉਣਾ ਉਹ ਇੱਕ ਬੰਦੇ ਦਾ ਤਾਂ ਕੰਮ ਹੁੰਦਾ ਹੀ ਨਹੀਂ। ਸੋ ਇਹਦੇ ਵਿੱਚ ਮੇਰੀ ਸਾਰੀ ਫੈਮਿਲੀ ਦੀ ਸਪੋਰਟ ਇਹਦੇ 'ਚ ਹੈ, ਮੇਰੀ ਵਾਈਫ ਜੇ ਬੱਚਿਆਂ ਨੂੰ ਨਾ ਸਾਂਭੇ, ਸਾਰਾ ਕੁਛ ਉਹਨੂੰ ਲੱਗੇ ਕਿ ਇਹ ਟਾਈਮ ਨਹੀਂ ਦਿੰਦਾ, ਹੈ ਨਾ, ਇਹ ਜ਼ਰੂਰ ਦਿੱਕਤ ਆਈ ਹੈ, ਦਿੱਕਤ ਉਹਦੇ ਐਂਡ 'ਚ ਨਹੀਂ ਆਈ, ਦਿੱਕਤ ਇਹ ਆਈ ਹੈ ਕਿ ਜੇ ਇੰਨੇ ਕੰਮ ਕਰਨੇ ਆ ਤਾਂ ਫੈਮਿਲੀ ਲਾਈਫ ਜਾਂ ਫੈਮਿਲੀ ਮੈਂਬਰਸ ਨੂੰ ਟਾਈਮ ਤਾਂ ਅੱਗੇ ਨਾਲੋਂ ਘੱਟ ਮਿਲੇਗਾ ਹੀ ਮਿਲੇਗਾ। ਪਰ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਹੋਈ ਸੀ ਕਿ ਜਿੱਦਾਂ ਘਰ ਦਾ ਕੋਈ ਮੈਂਬਰ ਇਹ ਕਹਿ ਕੇ ਤੁਹਾਨੂੰ ਚਲਾ ਜਾਵੇ ਬਾਹਰ ਕਿ ਮੈਂ ਕਨੇਡਾ ਜਾ ਰਿਹਾ, ਅਤੇ ਪਿੱਛੋਂ ਤੁਸੀਂ ਸਾਰੇ ਜਣੇ ਐਡਜਸਟ ਕਰਦੇ ਹੋ ਉਹਦੇ ਬਿਨਾਂ, ਮੈਂ ਕਿਹਾ ਮੈਨੂੰ ਇਹ ਜਿਹੜੇ 2 ਸਾਲ ਹੈ ਨਾ ਪਰਮ ਟੀ ਵੀ ਲਈ, ਇਹ ਤੁਸੀਂ ਇੱਦਾਂ ਹੀ ਸੋਚੋ ਕਿ ਮੈਂ ਕਨੇਡਾ ਗਿਆ ਹੋਇਆ, ਅਤੇ ਮੈਨੂੰ ਇੱਕ ਵਾਰ 2 ਸਾਲ ਦੇ ਦਿਓ। ਮਾਣ ਹੈ ਮੈਨੂੰ ਇਹਨਾਂ ਸਾਰਿਆਂ 'ਤੇ ਕਿ ਬਹੁਤ ਜ਼ਿਆਦਾ ਮੈਨੂੰ ਰਿਸਪੋਂਸ ਅੱਛਾ ਦਿੱਤਾ, ਅਤੇ ਜਿਹੜੀਆਂ ਵੀਡੀਓਜ਼ ਮੈਂ ਬਣਾਉਂਦਾ ਵੀ ਹਾਂ ਮੇਰੀ ਵਾਈਫ ਉਹਨੂੰ ਐਡਿਟ ਕਰਦੀ ਹੈ, ਮੇਰੇ ਬੱਚੇ ਵੀ ਕਹਿਣ ਲੱਗ ਗਏ ਕਿ ਪਾਪਾ ਸਾਨੂੰ ਵੀ ਐਡੀਟਿੰਗ ਸਿਖਾਓ, ਟੀਮ ਵਰਕ ਹੈ। ਹਾਂਜੀ, ਅਤੇ
ਬਹੁਤ ਬੰਦੇ ਇਨਵੋਲਵ ਹੈ ਅਤੇ ਮੈਂ ਇਕੱਲਾ ਕਹਾਂ ਕਿ ਮੈਂ ਸਾਰਾ ਕੁਝ ਕਰ ਰਿਹਾ ਅਤੇ ਇਹ ਤਾਂ ਪੋਸੀਬਲ ਹੀ ਨਹੀਂ ਹੈ ਜੀ। ਅਸੀਂ ਇਹ ਜਿੱਥੇ ਤੱਕ ਤੁਹਾਡੀ ਗੱਲਬਾਤ ਤੋਂ ਇਹ ਹਿਸਾਬ ਲਗਾਇਆ ਕਿ ਤਬਲੇ ਦਾ ਤੁਹਾਡੀ ਲਾਈਫ ਵਿੱਚ ਇੱਕ ਬਹੁਤ ਅਹਿਮ ਹਿੱਸਾ ਹੈ। ਹਾਂਜੀ, ਜੇ ਅਸੀਂ ਤਬਲੇ ਨੂੰ ਤੁਹਾਡੀ ਲਾਈਫ ਤੋਂ ਇੱਕ ਸਾਈਡ 'ਤੇ ਰੱਖੀਏ, ਅੱਛਾ, ਉਹਦੇ ਬਾਅਦ ਜਿਹੜੀ ਲਾਈਫ ਹੈ ਉਹ ਤੁਸੀਂ ਕਿਵੇਂ ਦੀ ਉਹਨੂੰ ਦੇਖਦੇ ਹੋ, ਕੀ ਦੇਖਦੇ ਹੋ ਉਹਦੇ ਵਿੱਚ ਤਬਲੇ ਤੋਂ ਇਲਾਵਾ? ਪਹਿਲਾਂ ਤਾਂ ਰੱਬ ਦਾ ਸ਼ੁਕਰ ਹੈ ਕਿ ਸ਼ੁਕਰ ਹੈ ਮੇਰੇ ਕੋਲ ਤਬਲਾ ਸੀ ਅਤੇ ਉਹਦੇ ਨਾਲ ਮੈਂ ਦੇਖਦਾ ਕਿ ਮੇਰੀ ਸਾਰੀ ਲਾਈਫ ਜੋ ਵੀ ਮੇਰੇ 'ਚ ਘਟਿਤ ਹੋਇਆ ਵਾਪਰਿਆ ਉਹ ਘੁੰਮ ਘੁੰਮਾ ਕੇ ਤਬਲੇ 'ਤੇ ਆ ਕੇ ਖਤਮ ਹੁੰਦਾ। ਉਹ ਕਿਸ ਤਰ੍ਹਾਂ ਤਬਲਾ ਸਿੱਖਿਆ ਤਾਂ ਹੀ ਸੰਗਤ ਉਹੋ ਜਿਹੀ ਮਿਲੀ, ਉਸ ਤੋਂ ਬਾਅਦ ਤਬਲਾ ਸਿੱਖਿਆ ਅਤੇ ਇੱਕ ਮੈਂ ਜੋਬ ਕੀਤੀ ਅਤੇ ਉਸ ਜੋਬ ਦੌਰਾਨ ਕਈ ਵਿਅਕਤੀ ਐਸੇ ਮਿਲੇ ਜਿਨ੍ਹਾਂ ਦਾ ਮੇਰੀ ਲਾਈਫ 'ਤੇ ਬੜਾ ਡੂੰਘਾ ਪ੍ਰਭਾਵ ਪਿਆ ਅਤੇ ਉਹਨਾਂ ਨੇ ਕਾਫੀ ਐਂਗਲ ਤੋਂ ਮੇਰੀ ਸ਼ਖਸੀਅਤ ਨੂੰ ਵੀ ਜਿਹੜਾ ਸੀ ਟੱਚ ਕੀਤਾ ਅਤੇ ਤਬਲੇ ਕਰਕੇ ਹੀ ਕਿੰਨੀਆਂ ਸਾਰੀਆਂ ਐਸਟੀਮਡ ਪਰਸਨੈਲਿਟੀਜ਼ ਦੇ ਮੈਂ ਟੱਚ ਵਿੱਚ ਆਇਆ ਜਿਨ੍ਹਾਂ ਤੋਂ ਮੈਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ। ਅਤੇ ਜੇ ਤੁਸੀਂ ਸਵਾਲ ਪੁੱਛਦੇ ਹੋ ਤਾਂ ਮੈਨੂੰ ਇਹ ਸਵਾਲ ਹੋਰ ਕੁਛ ਨਹੀਂ ਤਾਂ ਡਰਾ ਰਿਹਾ ਕਿ ਮੈਂ ਜੇ ਤਬਲਾ ਪਲੇਅਰ ਨਾ ਹੁੰਦਾ ਜਾਂ ਤਬਲਾ ਮੇਰੀ ਲਾਈਫ 'ਚ ਨਾ ਹੁੰਦਾ ਤਾਂ ਮੇਰੀ ਲਾਈਫ ਜ਼ੀਰੋ ਹੁੰਦੀ ਜਾਂ ਇੰਨੀ ਸੋਹਣੀ ਲਾਈਫ ਜਿਹੜੀ ਮੈਂ ਹੁਣ ਬਸ਼ਰ ਕਰ ਰਿਹਾ ਉਸ ਤੋਂ ਮਹਿਰੂਮ ਹੋ ਜਾਂਦਾ। ਸੋ ਮੈਂ ਮੇਰੇ ਖਿਆਲ ਪ੍ਰੇ ਕਰਾਂਗੇ ਵੀ ਹਮੇਸ਼ਾ ਤਬਲਾ ਤੁਹਾਡੇ ਨਾਲ ਐਸੋਸੀਏਟਡ ਰਹੇ, ਤੁਸੀਂ ਤਬਲੇ ਨਾਲ ਐਸੋਸੀਏਟਡ ਰਹੋ ਜੀ। ਤੇ ਇਹ ਸਿਰਫ ਇੱਕ ਸਵਾਲ ਸੀ, ਇਹਦੇ ਵਿੱਚ ਡਰਨ ਦੀ ਗੱਲ ਨਹੀਂ ਹੈ। ਮੈਨੂੰ ਲੱਗਦਾ ਹੁੰਦਾ ਕਿ ਤਬਲੇ ਨੂੰ ਮੈਂ ਕਿਤੇ ਲੈ ਕੇ ਗਿਆ ਜਾਂ ਨਹੀਂ ਗਿਆ ਇਹ ਨਹੀਂ ਮੈਨੂੰ ਪਤਾ, ਪਰ ਤਬਲਾ ਮੈਨੂੰ ਬਹੁਤ ਜਗ੍ਹਾ ਲੈ ਗਿਆ, ਮੇਰੀ ਲਾਈਫ ਵਿੱਚ ਮੈਨੂੰ ਬਹੁਤ ਅੱਗੇ ਲੈ ਗਿਆ ਹਰ ਐਂਗਲ ਤੋਂ, ਫਿਜ਼ੀਕਲੀ ਹੋ ਗਿਆ, ਮੈਂਟਲੀ ਹੋ ਗਿਆ, ਇਮੋਸ਼ਨਲੀ ਹੋ ਗਿਆ। ਈਵਨ ਜੇ ਮੈਂ ਕਹਾਂ ਤਾਂ ਤੁਹਾਡੇ ਨਾਲ ਵੀ ਵਾਕਫੀਅਤ ਜਿਹੜੀ ਮੇਰੀ ਤਬਲੇ ਕਰਕੇ ਹੋਈ, ਮਿਊਜ਼ਿਕ ਕਰਕੇ ਹੋਈ ਹੈ। ਕੋਈ ਐਸਾ ਐਸਟੀਮਡ ਪਰਸਨੈਲਿਟੀ ਜਿਹੜੀ ਤੁਹਾਨੂੰ ਤਬਲੇ ਕਰਕੇ ਮਿਲੀ ਜਾਂ ਕਿਸੇ ਵੀ ਤਰ੍ਹਾਂ ਨਾਲ ਕਿਸੇ ਐਜ਼ ਅ ਟੀਚਰ ਤੁਸੀਂ ਮਿਲੇ ਤਾਂ ਤੁਸੀਂ ਬਹੁਤ ਇੰਸਪਾਇਰ ਹੋਏ ਔਰ ਉਹਨਾਂ ਨੇ ਤੁਹਾਡੀ ਲਾਈਫ ਨੂੰ ਇੱਕ ਬੜਾ ਅੱਛਾ ਰੁੱਖ ਵੀ ਦਿੱਤਾ, ਕਿਸੇ ਦਾ ਪਰਟੀਕੁਲਰ ਨਾਮ ਲੈਣਾ ਚਾਹੋਗੇ? ਹਰ ਵਿਅਕਤੀ ਨੂੰ ਪ੍ਰਭਾਵਿਤ ਕਰਨ ਵਾਲੇ ਬਹੁਤ ਸਾਰੇ ਤੱਤ ਹੁੰਦੇ ਆ ਜਿਹਦੇ ਵਿੱਚੋਂ ਮੈਨੂੰ ਲੱਗਦਾ ਹੁੰਦਾ ਕਿ ਹੈਰੀਡਿਟੀ ਐਂਡ ਇਨਵਾਇਰਮੈਂਟ। ਸੋ ਹੈਰੀਡਿਟੀ ਬਾਰੇ ਆਪਾਂ ਪਹਿਲਾਂ ਵੀ ਗੱਲ ਕਰ ਹੀ ਚੁੱਕੇ ਹਾਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੇਰੀ ਫੈਮਿਲੀ ਲਾਈਫ ਪੇਰੈਂਟਸ। ਹਾਂਜੀ, ਇਨਵਾਇਰਮੈਂਟ ਤੋਂ ਮੈਨੂੰ ਕਈ ਇਹੋ ਜਿਹੇ ਪਰਸਨਸ ਮਿਲੇ ਜਿਨ੍ਹਾਂ ਨੇ ਮੇਰੀ ਪਰਸਨੈਲਿਟੀ 'ਤੇ ਡੂੰਘਾ ਪ੍ਰਭਾਵ ਪਾਇਆ ਅਤੇ ਮੈਨੂੰ ਬਹੁਤ ਕੁਝ ਸਿੱਖਣ ਨੂੰ ਉਹਨਾਂ ਨੂੰ ਮਿਲਿਆ। ਜਿਵੇਂ ਇੱਕ ਗਜ਼ਲ ਵੀ ਹੈ ਕਿ ਜ਼ਿੰਦਗੀ ਤੂੰ ਲਹੂ ਲੈ ਕੇ ਦਿਆ ਕੁਛ ਵੀ ਨਹੀਂ, ਕਿਆ ਤੇਰੇ ਪਾਸ ਮੇਰੇ ਲਈ ਭਲਾ ਕੁਛ ਵੀ ਨਹੀਂ, ਕਿ ਦਿਲ ਵੀ ਇੱਕ ਜ਼ਿੱਦ 'ਤੇ ਅੜਾ ਹੈ ਕਿਸੇ ਬੱਚੇ ਕੀ ਤਰ੍ਹਾਂ, ਜਾਂ ਤਾਂ ਸਭ ਕੁਛ ਹੀ ਸੇ ਚਾਹੀਏ ਜਾਂ ਕੁਛ ਵੀ ਨਹੀਂ। ਅਤੇ ਜਿਹੜੀ ਗੱਲ ਆਪਾਂ ਕਰ ਰਹੇ ਹਾਂ ਕਿ ਹਮਨੇ ਦੇਖਾ ਹੈ ਐਸੇ ਖੁਦਾਓਂ ਕੋ ਜਹਾਂ, ਹਮਨੇ ਦੇਖਾ ਹੈ ਐਸੇ ਖੁਦਾਓਂ ਕੋ ਜਹਾਂ ਕਿ ਸਾਹਮਣੇ ਜਿਨਕੇ ਵੋ ਸੱਚਮੁੱਚ ਕਾ ਖੁਦਾ ਕੁਛ ਵੀ ਨਹੀਂ। ਸੋ ਮੈਨੂੰ ਵੀ ਇਹੋ ਜਿਹੇ ਕਈ ਪਰਸਨਸ ਮਿਲੇ ਨੇ ਜਿਹੜੇ ਖੁਦਾ ਤੋਂ ਘੱਟ ਨਹੀਂ, ਜਿਨ੍ਹਾਂ ਨੇ ਮੇਰੀ ਖੁਦਾ ਵਾਂਗ ਰਹਿਨੁਮਾਈ ਕੀਤੀ। ਰਣਧੀਰ ਕਮਲ ਜੀ ਹੋ ਗਏ, ਕਰਨ ਲਾਂਬਾ ਜੀ ਹੋ ਗਏ, ਜਿਹੜੇ ਉੱਗੇ ਇੰਡਸਟਰੀਸਟ ਨੇ ਜਿਨ੍ਹਾਂ ਨੇ ਗਿਨੀਜ਼ ਵਰਲਡ ਰਿਕਾਰਡ 'ਚ ਮੇਰੇ ਘਰਦਿਆਂ ਤੋਂ ਵੀ ਜ਼ਿਆਦਾ ਸਾਥ ਦਿੱਤਾ, ਬਹੁਤ ਵਧੀਆ। ਰਣਧੀਰ ਕਮਲ ਜੀ ਦਾ ਮੇਰੀ ਪਰਸਨੈਲਿਟੀ 'ਤੇ ਬਹੁਤ ਡੂੰਘਾ ਪ੍ਰਭਾਵ ਹੈ। ਉਹ ਮੈਨੂੰ ਲੱਗਦਾ ਹੁੰਦਾ ਕਿ ਜਿੱਥੇ ਮੇਰੀ ਅਕਲ ਸਿਆਣਪ ਮੁੱਕ ਜਾਂਦੀ ਹੈ ਉੱਥੋਂ ਉਹਨਾਂ ਦੀ ਸ਼ੁਰੂ ਹੁੰਦੀ ਹੈ। ਬਹੁਤ ਸਿਆਣੇ ਨੇ ਮੇਰੇ ਸਕੂਲ ਟਾਈਮ ਦੇ ਟੀਚਰ ਮੈਡਮ ਇੰਦਰਜੀਤ ਕੌਰ, ਜਿਨ੍ਹਾਂ ਨਾਲ ਹਮੇਸ਼ਾ ਇੱਕ ਮਾਂ ਵਾਲਾ ਨਿੱਘ ਹੀ ਮਿਲਿਆ। ਸੋ ਬਹੁਤ ਵਧੀਆ ਉਹਨਾਂ ਦੇ ਨਾਲ ਰਿਹਾ, ਹੁਣ ਤੱਕ ਵੀ ਮੈਂ ਉਹਨਾਂ ਦੇ ਟੱਚ ਵਿੱਚ ਹਾਂ ਅਤੇ ਹੁਣ ਵੀ ਜਦੋਂ ਉਹਨਾਂ ਨੂੰ ਮਿਲੀਦਾ ਤਾਂ ਬਹੁਤ ਪਿਆਰ ਮਿਲਦਾ ਅਤੇ ਬਹੁਤ ਅੱਛੀ ਤਰ੍ਹਾਂ ਉਹ ਮਿਲਦੇ ਹਨ। ਡਾਕਟਰ ਸੁਰਜੀਤ ਪਾਤਰ ਜੀ, ਜਿਨ੍ਹਾਂ ਦੀਆਂ ਕਵਿਤਾਵਾਂ ਨੇ ਮੇਰੀ ਜ਼ਿੰਦਗੀ 'ਤੇ ਬਹੁਤ ਅਸਰ ਪਾਇਆ। ਸੋ ਇਸ ਤਰ੍ਹਾਂ ਕਈ ਵਿਅਕਤੀ ਹਨ, ਜੇ ਉਹਨਾਂ ਦਾ ਨਾਮ ਲੈਣ ਜਾਈਏ ਤਾਂ ਇੱਕ ਸਪੈਸ਼ਲ ਐਪੀਸੋਡ ਉਹਦੇ ਲਈ ਹੀ ਬਣਾਉਣਾ ਪਵੇਗਾ। ਸੋ ਮੈਂ ਸਾਰਿਆਂ ਦਾ ਰਿਣੀ ਹਾਂ। ਹਾਂਜੀ, ਔਰ ਮੈਨੂੰ ਲੱਗਦਾ ਕਿ ਪਾਤਰ ਸਾਹਿਬ ਤਾਂ ਹਰ ਇੱਕ ਦੀ ਇੰਸਪੀਰੇਸ਼ਨ ਨੇ ਅਤੇ ਤੁਸੀਂ ਉਹਨਾਂ ਤੋਂ ਇੰਸਪਾਇਰ ਹੋਏ, ਇਹ ਬਹੁਤ ਵਧੀਆ ਗੱਲ ਹੈ। ਔਰ ਅੱਗੇ ਸਾਡੇ ਵਿਊਅਰਸ, ਸਾਡੇ ਨੌਜਵਾਨ ਬੱਚੇ, ਔਰ ਮੇਰਾ ਖਿਆਲ ਹੈ ਕਿ ਪਾਤਰ ਸਾਹਿਬ ਹਰ ਉਮਰ ਦੇ, ਹਰ ਵਰਗ ਦੇ ਲੋਕਾਂ ਨੂੰ ਇੰਸਪਾਇਰ ਕਰਦੇ ਨੇ। ਮਿਊਜ਼ਿਕ ਤੁਹਾਡਾ ਫੀਲਡ ਹੈ ਅਤੇ ਕਿਆ ਅਸੀਂ ਜਾਣ ਸਕਦੇ ਹਾਂ ਕਿ ਕੋਈ ਐਸੀ ਨਜ਼ਮ ਜਾਂ ਕੋਈ ਐਸਾ ਗੀਤ ਜੋ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਵੇ ਅਤੇ ਤੁਸੀਂ ਸ਼ੇਅਰ ਕਰਨਾ ਚਾਹੋ? ਦਿਲ ਦੇ ਕਰੀਬ ਬਹੁਤ ਸਾਰੀਆਂ ਨਜ਼ਮਾਂ, ਗਜ਼ਲਸ, ਗੀਤ ਹਨ ਜਿਨ੍ਹਾਂ ਦੇ ਵਿੱਚੋਂ ਮੈਂ ਇੱਕ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂ, ਜਿੰਨਾ ਮੈਨੂੰ ਲੱਗਦਾ ਹੁੰਦਾ ਕਿ ਹਰ ਚੀਜ਼ ਮਿਹਨਤ ਹੀ ਨਹੀਂ ਹੁੰਦੀ, ਰੱਬ ਦੀ ਮਿਹਰ ਵੀ ਬੜੀ ਚੀਜ਼ ਹੁੰਦੀ ਹੈ, ਕਿਰਪਾ ਬੜੀ ਵੱਡੀ ਚੀਜ਼ ਹੁੰਦੀ ਹੈ, ਕਿਸਮਤ ਬੜੀ ਵੱਡੀ ਚੀਜ਼ ਹੁੰਦੀ ਹੈ। ਉਹ ਗੀਤ ਸੀ ਕਿ ਦੋ ਕਲੀਆਂ ਗੁਲਸ਼ਨ ਕੀ, ਦੋ ਕਲੀਆਂ ਗੁਲਸ਼ਨ ਕੀ, ਇੱਕ ਸਹਰੇ ਕੇ ਬੀਚ ਗੁੰਦੇ ਔਰ ਮਨ ਹੀ ਮਨ ਮੁਸਕਾਏ,
दूजी अर्थी भेंट चढ़े और मट्टी में मिल जाए, किसको मुजरिम बोले कोई किस पे दोष लगाए, दो कलियां गुलशन की। आगे है कि दो बूंदें सावन की एक सागर की सीप में टपके और मोती बन जाए, दूजी मैले जल में गिरकर अपना आप गवाए, किसको मुजरिम बोले कोई किस पे दोष लगाए, दो बूंदें सावन की। इदा आखिरी बंद जो बहुत ही प्यारा है कि दो सखियां बचपन की एक सिंहासन पर बैठे और रूपमती कहलाए, दूजी अपने रूप के कारण गलियों में बिक जाए, किसको मुजरिम बोले कोई किस पे दोष लगाए, दो सखियां बचपन की, दो बूंदें सावन की, दो कलियां गुलशन की। वाजी वाजी, बहुत खूब। ये गीत जिन्नी बारी सुनो उन्नी बारी एक नवी इंस्पिरेशन मिलती है, ते बहुत वधिया गीत है। उम्मीद है कि सुनने वाले नु भी जरूर इंस्पायर करेगा किते ना किते। अपने फ्यूचर प्लान्स या कोई ड्रीम प्रोजेक्ट, कोई ऐसी चीज जो तुसी शेयर करना चाहो, साडे व्यूअर्स नु दसना चाहो कि ड्रीम है मेरा ए या मेरे फ्यूचर प्लान्स में है, तो ओ तुसी जरूर शेयर करो। इदा ही एक बार किसी पेंटर को पूछा गया कि विच वन इज योर बेस्ट पेंटिंग, कि तुहाडी सब तो वधिया पेंटिंग केड़ी है। उन्हें बड़ा सुंदर जवाब दिता कि माय नैक्सट पेंटिंग, कि मेरी अगली जिहड़ी पेंटिंग होएगी वो मेरी बेस्ट होएगी। सो एक काम जो असीं पूरा कर लैंदे आ ते उस तो भी सोहना तसव्वुर, उस काम की सोहनी इमेजिनेशन साढ़े दिमाग में आनी शुरू हो जाती कि अगला काम असीं इस तो भी सोहना करांगे। सो उन्हें तां कहा कि मेरी नैक्सट पेंटिंग इस तो सोहनी होएगी। सो इस तरह ही मैनूं याद आंदे वॉल्ट डिजनी, जिन्होंने 30 साल की प्लैनिंग तो बाद डिजनीलैंड बनाया। बहुत सारी मेहनत की, बहुत सारिया उन्होंने प्लैनिंग्स कीतियां, बहुत सारा टीमवर्क से, पर बदकिस्मती नाल डिजनीलैंड की इनोग्रेशन तो एक साल पहला उन्होंने डैथ हो गई। तो जो डिजनीलैंड की इनोग्रेशन हुई, बहुत सारे व्यक्ति उस इनोग्रेशन पार्टिसिपेट कर आए, हज़ारों की तादाद। तो सारे जने जो बुला रहे थे वो कह रहे थे कि काश अज वॉल्ट डिजनी साढ़े मौजूद होंगे तो देखते कि उन्होंने जो डिजनीलैंड है कितना अच्छा बनया। बहुत जन ने इस तरह किया। फिर जो अखीर उन्होंने वाइफ की वारी आई स्टेज पर बोलन की, मिसिज वॉल्ट डिजनी की, तो उन्होंने आके कहा कि तुम सारे ने एक गल कही कि जे अज वॉल्ट डिजनी जिंदा होंगे तो वह देखते। तो उन्होंने वाइफ ने कहा कि यह सारा बनया होया तो तुम सारे लोग अज देख रहे हो, मिस्टर वॉल्ट डिजनी ने तो यह सब कुछ 30 साल पहले ही देख लिया। सो जिहड़ी इमेजिनेशन फ्यूचर प्लैनस होंगे ना वो बहुत वधिया होंगे ने, तो वह कई बार इस तरह डिस्क्राइब नहीं किए जा सकते। तो ये असी किसी चीज़ को बेस्ट फिक्स भी नहीं कर सकते। जिदा एक शेर है ना कि दयारे फन में जहाँ मंजिलें ही मंजिलें हैं, दयारे होंदा रस्ता फन यानी कला, कि तुहाड़ी कला दे राह विच, यानी जिहड़ा तुसी काम करदे हो तुहाड़ी कला होगी, उस काम दे राह विच जहाँ मंजिलें ही मंजिलें हैं, कि जिते तुहानूं लगदा कि हाँ बस बहुत हो गया, आ मैनू काम बहुत वधिया आ गया, मेरे तो वधिया तो वह काम कोई कर ही नहीं सकता। ओके, तो जिदा मेरे कोई तबला सीखण आता है तो मैनू पहला पुछदे ने जी साडे बच्चे नूं तबला किन्नी देर च आ जाएगा, जी उह शब्दां नाल वजाउणा किन्नी देर च सीख लेगा, जी उह अपने जोगा किन्नी देर च हो जाएगा। यानी उन्होंने टारगेट जिन्ना को होंगे, जिन्नी को मंजिल लैके आए होंगे ने। ओके, उस सीन को लैके। सो दयारे फन में जहाँ मंजिलें ही मंजिलें हैं, तमाम उम्र भटकने का हौसला रखना, कि सारी उम्र भटकण का हौसला रख के कोई चीज़ सीखनी शुरू करो। क्यों? क्योंकि अगे तो अगे होर इमेजिनेशन चलती रहेगी, तो अगे तो अगे होर अच्छा करन दी तांग जिहड़ी दिल च पैदा होंदी रहेगी, जिहदे नाल तुसीं इहदे विच होर खुभदे जाओगे। जिस तरह कहिंदे ने कि कैफ पैदा कर समंदर की तरह, वुसअते हुंदा विशालता, खामोशियाँ गहराइयाँ, कि समुंदर की तरह विशालता पैदा करो, खामोशियां पैदा करो ते गहराइयां। सो मैं भी यही चीज़ां दिमाग च रखने की कोशिश करता हाँ कि इस दी मंजिल नू नहीं पाना, ये नहीं लभना कि बेस्ट चीज़ केड़ी है, ये लभना कि अगली बार 2 मीटर होर डूंगा जाना इस कला दी राह विच। हाँ जी, बिल्कुल ठीक कह रहे हो तुसी कि जेड़ा फील्ड पकड़िया है, फड़िया है, उहदे विच होर गहराई च डुब के, यानी कि ਤੁਹਾਡੇ ਕਹਿਣ ਦਾ ਮੋਟਿਵ ਇਹ ਹੈ ਕਿ ਗਹਿਰਾਈ 'ਤੇ ਜਾ ਕੇ ਮੋਤੀ ਕੱਢਣਾ ਚਾਹੁੰਦੇ ਹੋ, ਅਤੇ ਮੇਰਾ ਖਿਆਲ ਜੋ ਅੱਜ ਦੀ ਜਨਰੇਸ਼ਨ ਹੈ ਉਹਨੂੰ ਵੀ ਇਹੀ ਕਰਨਾ ਚਾਹੀਦਾ ਹੈ
के अपने फील्ड विच परफेक्ट होवे होर अगे बदे। तबले दी परमजोत जी दी लाइफ विच की अहमियत है वो ते सानू पता लग गया। हुन तबले तो इलावा कोई ऐसा होर भी साज है जो तुसी बजांदे हो या तुहाडा फेवरेट है, तुसी उनू सीखना चाहते हो या फ्यूचर विच ओदे विच कुछ एक्स्ट्रा करना चाहते हो, कोई ऐसी चीज़ है तो साडे व्यूअर्स नाल शेयर करो। तबले तो इलावा जो मेरे दिल दे करीब है वह है दिल रुबा, ते दूसरा है वायलन। सो ये मेरे दिमाग च जरूर है कि मैं किसी ना किसी वेले जरूर सीखना शुरू करांगा। मैं होर बड़ा हौसला मिलता जदों मैं देखता 60 साल की लेडी मैडम पुष्पिंदर कौर जी, वो इस उम्र च आके नवे नवे साज सीख रहे हैं, ट्यूशनस रख रहे हैं कि मैं होर अच्छा म्यूजिक आ जाए। सो मैं बहुत उन्हों तो प्रेरणा मिलती है, तो अपने आप को मैं जरा एक हलूणा भी दिना, तू अजे बहुत कुछ सीखना वै, तो क्योंकि सीखण तो पिछे नहीं हटना चाहिए। जो सीखण तो पिछे हट गए तो मतलब तुम एक अच्छे म्यूजिशियन नहीं या एक अच्छे स्टूडेंट नहीं रहे। ओके, सो एक अच्छा स्टूडेंट मैं हमेशा तो ही बनना चाहता। सो ये जो साज है ये मैं जरूर चाहवागा कि फ्यूचर के मैं जरूर सीखा, चाहे अपने लैवल से सीखा। हाँ, ये दिमाग च कई बार जरूर आ जाता है कि एक साज नूं सीखण लई पूरी उम्र लगानी पैंदी है, तो जे ना लगाओ तो उहदे नाल इन्ना जस्टिस नहीं हुंदा, पर समथिंग इज़ बैटर दैन नथिंग, कि कुछ ना कुछ आ जाए तो दिमाग हो कि हाँ चलो अपने जोगा तो थोड़ा बहुत, या ये नहीं दिमाग चो कह कोशिश नहीं की, सीखांगे जरूर जरूर जरा किसी गुरु के कोल जावांगे इहदी ट्रेनिंग लैन। एज अ टीचर एज अ म्यूजिक लवर तुसीं सोसाइटी लई की संदेश देना चाहोगे, वो मैं तुहाडे तों जानना चाहवांगी। सो इत्थे मैं उही चीज़ अगे दे सकदा हाँ जो मेरे कोल होवे। सो मैं होर कोई आइडियोलॉजिकल कोई गल नहीं करांगा, मैं ही कहांगा कि बी बिजी बी ईजी। अपने आप को जिन्ना जब वो बिजी रख सको उन्नी ही तुहाडी लाइफ ईजी रहेगी। आप कई बार सोचते होंगे कि ऐश करनी, ऐश करन का मतलब यह नहीं कि वेले हो जाना कोई काम ना करना पवे, ऐश का मतलब होंगे कि तुसी बिजी हो गए हो तो लाइफ इंजॉय कर रहे हो। सो एक चाइनीस प्रोवर्ब है, कहावत है जी, मेरे बड़ा मैं गाइड करती है, मेरा गाइडिंग प्रिंसीपल है, वो ये कि कहें कि जे तुसी मिनट दो मिनट की खुशी चाहते हो तो तुसी इदा करो किसी जाके जोर की जफ्फी पा लो जिन्हों तुसी प्यार करते हो, तो फिर जे तुसी चाहते हो दो तीन घंटे की खुशी जाके कोई फिल्म देख आओ, सारा दिन की खुशी चाहते हो कितने पिकनिक ते चल जाओ, तीन चार महीने की खुशी चाहते हो कहते ब्याह करा लो, तो जे साल की खुशी चाहते हो तो बहुत सारा पैसा कमा लो, पर कहते जे तुसी सारी लाइफ की खुशी चाहते हो तो अपने काम नाल प्यार कर लो, तुहानू काम विच्चों इन्ना मज़ा आवे, तुहानू होर कोई रीक्रिएशन करन लई किते होर घूमण जाण लई कि काश मेरे कोल आ वी होवे, काश मैं उत्थे जा सकां, तुहानू उह सारा मज़ा अपने काम तो आ सके। सो बी बिजी बी ईजी, इहदे नाल सानू बेनीफिट्स बड़े मिलणगे। जिवें मैं स्कूल च पढ़ाना, बच्चे कई बार मेरे को आके पुछते हैं कि सर इहदा सानू फायदा की है पढ़ाई का, असी कड़ा चीज़ा याद करनियां या अगो लाइफ च तुहाडे किन्ने कु काम आया, मैथ किन्ने कु काम आई, सोशल स्टडी या इंग्लिश या पंजाबी। सो ये कहते यूजलैस थिंग्स है, किसी काम नहीं आन गया। मैं उन्होंने नाल सहमत हो जाना उन्हें 100%, मैं कहा यार तू बिल्कुल 100% ठीक है, पर यह सारिया चीज़ा करन दे नाल जिहड़ी तुहाडे च मेहनत करन दी आदत पै जाएगी, वेले ना बैठन दी आदत पै जाएगी, ये तुहाडी पढ़ाई का सब तो वड्डा रिजल्ट होएगा, ना कि तुहाडे नंबर्स ना कि तुसी उस तो की सीखिया। सो सब तो जरूरी चीज़ है बिजी रहना। असी आम हुण देखते हैं कि जिस तरह साढ़े टीचर्स है ज़्यादातर ध्यान देंगे कि बच्चे जिहड़े एजुकेशन हासिल कर लैन, वध तो वध नंबर्स लै लैन, पर कई बार मैं देखदा कि नंबर्स बहुत लै लैंदे, कई बार बहुत हुशियार बच्चे होंदे ने पर उन्होंने अपनी लाइफ की कोई प्रैक्टिकल समस्या का हल करना ही नहीं आता हुंदा। वो पालदे हुंदे ने कि हाँ मेरे ते अज प्रॉब्लम आई तो कोई मैं किसी नूं कॉन्टैक्ट करा वो मेरे लिए अगे गल करे। मैं तुहानूं एक वाकया छोटा जिहा सुणाना कि मैं पंजवीं क्लास में पढ़ाता सी, प्राइमरी टीचर से जो एक कुड़ी मेरे को आ गई कि वो लड़के ना मैं तंग करते रहते हैं सर, तो वो कुड़ी बहुत हुशियार सी पर मुंडे बहुत शरारती सी। सो मेरे को शिकायत ला के आ गई, मैं मैनू क्यों कहते पे हो, ताड़ी समस्या तुसी हल करो। उन्होंने मैं तरीका दसता, मैं क्या तुसी तीन चार कुड़ियों का ताड़ा ग्रुप है तुसी उन्होंने कट्ठे करो तो वो चार या चार कुड़ियाँ उस मुंडे को जाओ कि तेरी आ गल करके सानू आ जिहड़ी दिक्कत आई है, तो उस तो बाद जे अगली बार तू एहो जे कोई काम किया चारों ने कट्ठे होकर तेरी वो बेइज्जती करनी सारी क्लास में, नाले टीचर नू जाके दसना। मैं कहा जो भी तुसी उन्हें कहना चारे कट्ठे होकर डायरैक्ट वो मूँह ते कहो,
ਉਹਦੇ ਨਾਲ ਕੀ ਹੋਊਗਾ, ਉਹਨੂੰ ਡਰ ਬੈਠੇਗਾ। ਅਤੇ ਉਹਨਾਂ ਨੇ ਸੱਚੀ ਇੱਦਾਂ ਹੀ ਕੀਤਾ, ਉਹਨਾਂ ਨੇ ਗਰੁੱਪ ਬਣਾ ਲਿਆ ਅਤੇ ਉਸ ਤੋਂ ਬਾਅਦ ਕਦੀ ਵੀ ਉਹ ਆਪਣੀ ਪ੍ਰੋਬਲਮ ਮੇਰੇ ਤੱਕ ਨਹੀਂ ਲੈ ਕੇ ਆਏ। ਸੋ ਮੈਂ ਕਈ ਵਾਰ ਇਹਦਾ ਜਿਹੜਾ ਇੱਕ ਪ੍ਰੈਕਟੀਕਲ ਇੰਪਲੀਮੈਂਟੇਸ਼ਨ ਦੇਖਦਾ ਹੁੰਦਾ ਕਿ ਜਦੋਂ ਇੱਕ ਲੜਕੀ ਵਿਆਹੀ ਜਾਂਦੀ ਹੈ, ਆਪਣੇ ਸਹੁਰੇ ਘਰ ਜਾਂਦੀ ਹੈ, ਅਤੇ ਉਹਨੂੰ ਉੱਥੇ ਜਦੋਂ ਦਿੱਕਤਾਂ ਆਉਂਦੀਆਂ ਤਾਂ ਉਹਨੂੰ ਹੁੰਦਾ ਕਿ ਪਹਿਲਾਂ ਤਾਂ ਮੈਂ ਆਪਣੇ ਮੰਮੀ ਡੈਡੀ ਨੂੰ ਜਾ ਕੇ ਸਾਰਾ ਕੁਝ ਦੱਸਾਂ, ਹੈ ਨਾ, ਕਿ ਵੀ ਮੇਰੇ ਨਾਲ ਉੱਥੇ ਆਹ ਕੁਝ ਹੋ ਰਿਹਾ। ਅਤੇ ਫਿਰ ਹੁੰਦਾ ਇੱਕ ਤਾਂ ਉਹਦੇ ਮੰਮੀ ਡੈਡੀ ਦੁਖੀ ਹੋ ਗਏ, ਅਤੇ ਜੇ ਹੁਣ ਮੰਮੀ ਡੈਡੀ ਉਹਦੀ ਉਹਨੂੰ ਰੀਪ੍ਰਜੈਂਟ ਕਰਦੇ ਹੋਏ ਗੱਲ ਉਹਦੇ ਪੇਕਿਆਂ ਨਾਲ ਕਰਦੇ ਹਨ, ਸਹੁਰਿਆਂ ਨਾਲ ਕਰਦੇ ਹਨ, ਅਤੇ ਫਿਰ ਖਟਾਸ ਵੱਧਦੀ ਹੈ। ਠੀਕ ਹੈ। ਅਤੇ ਆਮ ਕਰਕੇ ਲੜਕੀਆਂ ਵੀ ਕਦੋਂ ਗੱਲ ਕਰਦੀਆਂ, ਜਦੋਂ ਪਾਣੀ ਐਨ ਸਿਰ ਤੋਂ ਉੱਪਰ ਲੰਘ ਜਾਂਦਾ, ਫਿਰ ਉਹ ਕਹਿੰਦੀਆਂ ਨੇ ਕਿ ਮੈਂ ਬਹੁਤ ਦੇਰ ਬਰਦਾਸ਼ਤ ਕਰ ਲਿਆ, ਮੈਂ ਹੋਰ ਨਹੀਂ ਬਰਦਾਸ਼ਤ ਕਰਦੀ। ਬਹੁਤ ਦੇਰ ਕਿਉਂ ਬਰਦਾਸ਼ਤ ਕੀਤਾ? ਪਹਿਲੀ ਗੱਲ ਤਾਂ ਇਹ, ਜਦੋਂ ਤੁਹਾਨੂੰ ਪ੍ਰੋਬਲਮ ਆਈ ਕਿਸੇ ਵੀ ਗੱਲ ਤੋਂ ਆਈ, ਉਸੇ ਟਾਈਮ ਤੁਹਾਨੂੰ ਆਪਣੇ ਹਸਬੈਂਡ ਨੂੰ ਦੱਸਣਾ ਚਾਹੀਦਾ ਸੀ ਕਿ ਮੈਨੂੰ ਤੁਹਾਡੀ ਗੱਲ ਤੋਂ ਆਹ ਗੱਲ ਤੋਂ ਪ੍ਰੋਬਲਮ ਹੈਗੀ ਆ। ਮੈਂ ਨਹੀਂ ਚਾਹੁੰਦੀ ਕਿ ਇਹ ਗੱਲ ਜ਼ਿਆਦਾ ਵਧੇ ਅਤੇ ਮੇਰਾ ਰਿਐਕਸ਼ਨ ਜਿਹੜੇ ਖਰਾਬ ਹੋਣ, ਫਿਰ ਤੁਸੀਂ ਕਹੋਗੇ ਕਿ ਆਹ ਇੱਦਾਂ ਕਰਦੀ ਹੈ, ਉੱਦਾਂ ਕਰਦੀ ਹੈ। ਸੋ ਨਿਪ ਦਾ ਈਵਲ ਇਨ ਦਾ ਬਡ, ਜਦੋਂ ਤੁਹਾਨੂੰ ਕਿਸੇ ਵੀ ਗੱਲ 'ਤੇ ਹੋਵੇ ਉਸੇ ਟਾਈਮ ਉਹਦੇ ਨਾਲ ਗੱਲ ਕਰੋ। ਓਕੇ, ਡਿਸਕਸ਼ਨ ਕਰੋ, ਹੈ ਨਾ। ਠੀਕ ਹੈ, ਜ਼ਰੂਰ ਟੋਪਿਕ ਜਿਹੜਾ ਤੁਸੀਂ ਕੁਐਸਚਨ ਸ਼ੁਰੂ ਕੀਤਾ ਸੀ ਮੈਂ ਕਿਤੇ ਹੋਰ ਮੋੜ ਕੇ ਲੈ ਗਿਆ, ਪਰ ਮੇਰਾ ਟੋਪਿਕ ਇਹੀ ਰਹਿਣਾ ਕਿ ਜੋ ਵੀ ਤੁਸੀਂ ਸਿੱਖੋ ਉਹਦੀ ਪ੍ਰੈਕਟੀਕਲ ਜਿਹੜੀ ਹੈ ਅਪਰੋਚ ਜ਼ਰੂਰ ਹੋਣੀ ਚਾਹੀਦੀ ਹੈ, ਉਹਨੂੰ ਤੁਸੀਂ ਲਾਈਫ ਵਿੱਚ ਵਰਤਣਾ ਜ਼ਰੂਰ ਸਿੱਖੋ। ਐਜੂਕੇਸ਼ਨ ਜੋ ਵੀ ਹਾਸਲ ਕਰ ਰਹੇ ਹੋ ਉਹਦੇ ਨਾਲ ਤੁਹਾਡੀ ਲਾਈਫ ਸੌਖੀ ਹੋਣੀ ਚਾਹੀਦੀ ਹੈ, ਤੁਹਾਨੂੰ ਪ੍ਰੈਕਟੀਕਲੀ ਉਹਨੂੰ ਯੂਟੀਲਾਈਜ਼ ਕਰਨਾ। ਠੀਕ ਹੈ, ਜੇ ਇੱਕ ਪੜ੍ਹਿਆ ਲਿਖਿਆ ਬੱਚਾ ਹੀ ਉਹਦਾ ਆਪਣੀ ਸੱਸ ਦੇ ਨਾਲ ਜਾਂ ਇੱਕ ਪੜ੍ਹੇ ਲਿਖੇ ਮੁੰਡੇ ਦਾ ਆਪਣੀ ਵਾਈਫ ਦੇ ਨਾਲ ਕੋਪਅਪ ਨਹੀਂ ਹੋ ਰਿਹਾ, ਠੀਕ ਹੈ, ਸਮਾਯੋਜਨ ਠੀਕ ਨਹੀਂ ਹੋ ਰਿਹਾ, ਅਤੇ ਪੜ੍ਹਾਈ ਲਿਖਾਈ ਦਾ ਕੋਈ ਫਾਇਦਾ ਨਹੀਂ ਜੇ ਉਹ ਆਪਣੀ ਪ੍ਰੋਬਲਮ ਨੂੰ ਸੋਲਵ ਨਹੀਂ ਕਰ ਪਾਉਂਦਾ। ਸੋ ਉਹਦਾ ਕਾਰਨ ਮੈਨੂੰ ਇਹੀ ਲੱਗਦਾ ਹੁੰਦਾ ਕਿ ਜਿਵੇਂ ਕਹਿੰਦੇ ਕਿ ਵਿਹਲਾ ਦਿਮਾਗ ਸ਼ੈਤਾਨ ਦਾ ਘਰ, ਅਤੇ ਬਿਜ਼ੀ ਰਹੋ, ਈਜ਼ੀ ਰਹੋ, ਅਤੇ ਕੁਛ ਨਾ ਕੁਛ ਲੱਗੇ ਰਹੋ, ਪੋਜ਼ਿਟਿਵ ਕੰਮਾਂ 'ਚ ਲੱਗੇ ਰਹੋ, ਇੱਕ ਦੂਜੇ ਨੂੰ ਜਿਹੜਾ ਉਤਸ਼ਾਹ ਕਰਦੇ ਰਹੋ, ਇੱਕ ਦੂਜੇ ਦੇ ਕੰਮ ਨੂੰ ਬੜਾ ਆਈਡੈਂਟੀਫਾਈ ਕਰਦੇ ਰਹੋ। ਕਿਸੇ ਨੇ ਹੁਣ ਮੈਂ ਪਿੱਛੇ ਜੇ ਇੱਕ ਰਿਸ਼ਤਾ ਕਰਾਇਆ, ਹਾਲਾਂਕਿ ਮੈਂ ਪ੍ਰੋਫੈਸ਼ਨਲ ਨਹੀਂ ਹਾਂ, ਮੌਕਾ ਮਿਲਿਆ, ਮੈਂ ਦੋਨਾਂ ਨੂੰ ਕਹਿ ਦਿੱਤਾ ਸੀ, ਮੈਂ ਕਿਹਾ ਕੁੜੀ ਵਾਲੇ ਪੁੱਛਦੇ ਮੁੰਡਾ ਕਿਹੋ ਜਿਹਾ, ਜਾਂ ਮੁੰਡੇ ਵਾਲੇ ਪੁੱਛਦੇ ਕੁੜੀ ਕਿਹੋ ਜਿਹੀ, ਮੈਂ ਮੁੰਡੇ ਵਾਲਿਆਂ ਨੂੰ ਕਿਹਾ, ਮੈਂ ਕਿਹਾ ਤੁਸੀਂ ਇਹ ਸੋਚ ਕੇ ਚੱਲੋ ਕੁੜੀ ਬਹੁਤ ਮਾੜੀ ਆ, ਉਹ ਤੁਹਾਨੂੰ ਪੁੱਛੇਗੀ ਵੀ ਨਹੀਂ, ਤੁਹਾਨੂੰ ਪਾਣੀ ਤੱਕ ਨਹੀਂ ਪੁੱਛੇਗੀ। ਅਤੇ ਮੈਂ ਕਿਹਾ ਜਦੋਂ ਘਰ ਆਏਗੀ ਜੇ ਬਾਈ ਚਾਂਸ ਗਲਤੀ ਨਾਲ ਤੁਹਾਨੂੰ ਉਹਨੇ ਪਾਣੀ ਪੁੱਛ ਲਿਆ, ਫਿਰ ਤੁਹਾਨੂੰ ਬਹੁਤ ਅੱਛਾ ਲੱਗੂਗਾ। ਅਤੇ ਜੇ ਤੁਸੀਂ ਸੋਚ ਕੇ ਚੱਲੇ ਕਿ ਸਾਡੇ ਆ ਕੇ ਗੋਡੇ ਦਬਾਏਗੀ, ਸਾਡਾ ਹਰ ਕਹਿਣਾ ਮੰਨੇਗੀ, ਜੋ ਅਸੀਂ ਹੁਕਮ ਕੀਤਾ ਉਹ ਕਰੇਗੀ, ਅਤੇ ਇੰਨੀ ਵੱਡੀ ਐਕਸਪੈਕਟੇਸ਼ਨ ਲਾ ਕੇ ਜਦੋਂ ਉਹਦੇ ਕੋਲ ਕੋਈ ਗਲਤੀ ਹੋ ਗਈ ਤਾਂ ਫਿਰ ਤੁਸੀਂ ਕਹਿਣਾ ਆਹ ਤਾਂ ਬਿਲਕੁਲ ਮਾੜੀ ਹੈ, ਹੈ ਨਾ। ਜੀ ਬਿਲਕੁਲ, ਲਾਈਫ ਦੇ ਵਿੱਚ ਵੀ ਇਹੀ ਐਟੀਟਿਊਡ ਹੋਣਾ ਚਾਹੀਦਾ ਹੈ ਆਪਣਾ, ਕਿ ਐਕਸਪੈਕਟੇਸ਼ਨ ਨੂੰ ਥੋੜ੍ਹਾ ਲੋਅ ਰੱਖੋ, ਬਿਲਕੁਲ ਠੀਕ, ਤੇ ਹੈਪੀਨੈਸ ਜਿਹੜੀ ਆਪੇ ਵੱਧ ਜਾਏਗੀ। ਐਕਸਪੈਕਟੇਸ਼ਨ ਲੈਵਲ ਜਿਹੜਾ ਹੈ ਉਹ ਇੰਨਾ ਹਾਈ ਨਾ ਕਰੋ, ਜੇ ਕਰਨਾ ਤਾਂ ਕਰਨਾ ਤਾਂ ਆਪਣੇ ਆਪ ਨਾਲ ਕਰੋ, ਕਿਸੇ ਦੂਜੇ ਨਾਲ ਕਰਨ ਦੀ ਲੋੜ ਨਹੀਂ ਹੈ। ਜੀ ਬਿਲਕੁਲ, ਬਹੁਤ ਅੱਛਾ ਇਹ ਸੁਨੇਹਾ ਹੈ ਸੁਸਾਇਟੀ ਲਈ। ਮੇਰੇ ਖਿਆਲ ਇਹ ਅੱਜ ਦੇ ਟਾਈਮ ਦੀ ਨੀਡ ਵੀ ਹੈ ਕਿ ਹਰ ਫੀਲਡ ਦੇ ਵਿੱਚ ਇਹ ਚੀਜ਼ ਅਪਲਾਈ ਹੁੰਦੀ ਹੈ। ਬਿਲਕੁਲ ਜੀ, ਬਿਲਕੁਲ, ਹਾਂ ਬਿਲਕੁਲ ਜੀ। ਅਤੇ ਬਹੁਤ ਅੱਛਾ ਤੁਸੀਂ ਇਹ ਸੁਸਾਇਟੀ ਨੂੰ ਸੰਦੇਸ਼ ਦਿੱਤਾ। ਮੇਰੇ ਖਿਆਲ ਇਹ ਸੰਦੇਸ਼ ਸਿਰਫ ਸਟੂਡੈਂਟਸ ਲਈ ਨਹੀਂ, ਇਹ ਹਰ ਏਜ ਲਈ ਵੀ ਹੈ। ਸਹੀ ਹੈ ਜੀ, ਜੀ, ਜੀ। ਅਤੇ ਅਖੀਰ ਦੇ ਵਿੱਚ ਹੁਣ ਇੱਕ ਤੁਹਾਡੇ ਨਾਲ ਰੈਪਿਡ ਰਾਊਂਡ ਕਰਨਾ ਚਾਹਾਂਗੇ ਤੁਹਾਨੂੰ ਜਾਣਨ ਲਈ। ਰੈਪਿਡ ਰਾਊਂਡ, ਤੇਜ਼ ਤੇ ਸਵਾਲ ਪੁੱਛਾਂਗੇ, ਤੇਜ਼ ਤੇ ਸਵਾਲ ਪੁੱਛਾਂਗੇ, ਵਿਦਆਊਟ ਐਨੀ ਸੈਕਿੰਡ ਥਾਟ, ਤੁਸੀਂ ਉਹਦਾ ਆਨਸਰ ਦੇਣਾ ਹੋਏਗਾ, ਸੋਚ ਕੇ ਨਹੀਂ ਜਵਾਬ ਦੇਣਾ। ਮੇਰਾ ਕੁਐਸਚਨ ਸੁਣ ਕੇ ਜੋ ਪਹਿਲਾ ਥਾਟ ਦਿਮਾਗ ਦੇ ਵਿੱਚ ਆਉਂਦਾ ਹੈ ਉਹੀ ਉਹਦਾ ਆਨਸਰ ਹੋਏਗਾ। ਹੋ ਸਕਦਾ ਕੁਛ ਆਵੇ ਨਾ ਦਿਮਾਗ ਵਿੱਚ? ਨਹੀਂ, ਐਸਾ ਕੁਛ ਨਹੀਂ ਹੁੰਦਾ, ਜ਼ਰੂਰ ਆਏਗਾ ਦਿਮਾਗ ਦੇ ਵਿੱਚ। ਚਲੋ ਦੇਖਦੇ ਹਾਂ ਜੀ। ਜੀ, ਤੁਹਾਡਾ ਫੇਵਰੇਟ ਫੂਡ? ਅੱਛਾ, ਬੜਾ ਔਖਾ ਰਾਊਂਡ ਹੈ ਜੀ, ਚਲੋ ਦੇਖਦੇ ਹਾਂ। ਤੁਹਾਡੇ ਲਈ ਕੁਝ ਵੀ ਔਖਾ ਨਹੀਂ, ਤੇ ਸ਼ੁਰੂ ਕਰਦੇ ਹਾਂ ਜੀ। ਹਾਂਜੀ ਜ਼ਰੂਰ। ਫੇਵਰੇਟ ਫੂਡ? ਰਾਜਮਾ ਚਾਵਲ, ਐਸ ਯੂਜੂਅਲ। ਫੇਵਰੇਟ ਸੌਂਗ? ਫੇਵਰੇਟ ਸੌਂਗ ਪੁਰਾਣੇ ਗਾਣੇ ਜ਼ਿਆਦਾ ਪਸੰਦ ਕਰਦਾ, ਹਿੰਦੀ ਓਲਡ ਸੌਂਗਸ। ਹਾਂਜੀ। ਫੇਵਰੇਟ ਕਲਰ? ਨੇਵੀ ਬਲੂ। ਓਕੇ। ਫੇਵਰੇਟ ਪਲੇਸ? ਫੇਵਰੇਟ ਪਲੇਸ ਹੋਮ। ਓਕੇ। ਐਨੀ ਡ੍ਰੀਮ ਪਲੇਸ ਯੂ ਵਾਂਟ ਟੂ ਵਿਜ਼ਿਟ? ਕੈਨੇਡਾ। ਐਸ ਯੂਜੂਅਲ ਜੀ, ਐਸ ਯੂਜੂਅਲ ਆਫ ਈਚ ਪੰਜਾਬੀ ਜੀ। ਫੇਵਰੇਟ ਸਾਜ਼ ਅਦਰ ਦੈਨ ਤਬਲਾ? ਮੇਰਾ ਖਿਆਲ ਤੁਸੀਂ ਦੱਸ ਵੀ ਚੁੱਕੇ ਹੋ ਪਹਿਲੇ ਜੀ। ਦਿਲਰੁਬਾ ਵਾਇਲਨ ਜੀ। ਫੇਵਰੇਟ ਪੋਇਟ?
सुरजीत पात्र जी फेवरेट राइटर जिन्होंने बुक लिखी है यू कैन विन शिवखेड़ा जी फेवरेट मूवी थ्री इडियट्स ओके दैट्स नाइस फेवरेट कोटेशन जदों मैं बीएड करता सी उदों किताबों च पढ़ी सी ते बड़े दिमाग च मेरे वसी रही है ते ओ मैनू गाइडिंग प्रिंसिपल भी मंदा है कि बाय एजुकेशन आई मीन एन ऑल राउंड ड्राइंग आउट ऑफ द बेस्ट ऑफ बॉडी माइंड एंड स्पिरिट के एजुकेशन तो भाव मेरी बॉडी का वध तो वध विकास हो माइंड का हो मेरी स्पिरिट का विकास हो जे टीचर ना होंगे तो की होंगे जे टीचर ना होंगे तो मैं म्यूजिशियन हों जे म्यूजिशियन ना हों तो मैं सॉफ्टवेयर की लाइन होना सी जे वह भी ना हों फिजिक्स का कोई भी जरा सफियर है मैं वो जरूर जाना सी जिम्मे मैं जो इलैक्ट्रॉनिक्स गैजेट्स है वो खोलने बनाने उन्होंने है कि वर्क कि करते काफ़ी शौक है जे डिनर पर जाना हो तीन ऐसे बंदे जिन्होंने अपने नाल ले जाना चाहोगे वाह मेरा एक दोस्त है चौथी क्लास का मैं उन्हें हर बार सोचता रहना शायद कि वीडियो देख लवे तो मैं याद करे मुड़ के नहीं मैं मिले हरिंदर गुजर खान स्कूल च पढ़ता सी तो मैं तो उन्होंने अपने दिल के कोने च रखे हुआ जे कि मिल जाए तो सब तो पहले मैं उन्होंने ना लेके जाना चाहवागा फिर अपने यार दोस्तों की गल करा तो एक अमनजोत है तो दूसरा कि मेरी घर वाली नाराज ना हो जाए उन्होंने भी लै जाऊंगा जी अपने आप को एक छोटे जे सेंटेंस अगर डिस्क्राइब करना हो तो तुसी किस तरह डिस्क्राइब करोगे मुन्ना भाई लगे रहो मुन्ना भाई दैट्स टू गुड थैंक यू सो मच तुसी साडे लई टाइम स्पेयर किया और साडे नाल गलबात की आई होप कि व्यूअर्स नू भी जरूर ये चीज़ा बेनीफिट कर दिया होणगियां और किते ना किते अपील करनगियां किते ना किते उन्हां नू फायदा जरूर होएगा अपने टीचर की लाइफ की छोटी जी स्टोरी सुन के थैंक यू सो मच थैंक यू जी ता भी धन्यवाद तुम टाइम कढ़िया इंटरव्यू लाई तो मैनू भी सारे सामने आने का मौका मिले थैंक यू वेरी मच थैंक यू सर